ਅਸੀਂ ਤਾਂ ਨੰਬਰ ਵੱਧ ਵੀ ਸਕਦੇ ਹਾਂ। हाँ जी स्टूडेंट्स, वेरी वेरी गुड इवनिंग टू ऑल ऑफ यू। सत श्री अकाल सारे स्टूडेंट्स नू। आई होप कि तुसी सब बिल्कुल ठीक ठाक हो। स्टार्ट करते हैं अपना आज का सेशन, जिहड़ी इस तो पहला क्लास लगाई सी अपना, राइट? ठीक है, जिस च अपना नाउन नू समझा सी, प्रोनाउन नू समझा सी, ते एडजेक्टिव के उपर काम करना शुरू किया सी, ठीक है? और उसे सैशन आप कॉन्टिन्यू कर जा रहे हाँ। जे तो इस तो पहला वाली क्लास लगाई है तो बहुत बहुत ज्यादा मजे आएंगे आज की क्लास। जे तुसी इस तो पहला वाली क्लास नहीं आ लगाई है तो फिर मजे आएंगे, बहुत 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 ज्यादा वाले मजे नहीं आएंगे। ठीक, समझ पूरा होगा, कोई दिक्कत नहीं, कोई चक्कर ही नहीं, क्योंकि ये कंसेप्ट ओदा दे है कि जेडे सारे एग्जाम्स लिए बहुत ज्यादा जरूरी ने। जे आप पिछले 10 साल के पेपर भी उठा के देख लोगे ना, उन्होंने तुम्हें ये वाले रूल्स, ये वाली चीजा मिल ही जाएगी। ठीक है, चलो गाइज, सैशन लाइक करोगे एंड चैनल सबसक्राइब करोगे अगर पहली बार आए हो तो, एंड लाइक द बटन प्रेस कर लो, गुड इवनिंग विश कर दो। एम ए क्लियरली ऑडिबल की मैं क्लियरली ऑडिबल हाँ, सुन पा रहे हो, देख पा रहे हो, सारा कुछ ओके है, तो यस करके दसो, तो फिर आप स्टार्ट करिए अपना अज का सैशन। थैंक यू सो मच गाइज, थैंक यू फॉर योर लव। सत श्री अकाल नेहा, प्रीत, धर्मिंदर, बलदीप कौर, सरबजीत, प्रीत मान, बलदीप कौर, गुरप्रीत, कुलविंदर, रिम्पी कक्कड़ जी, माही, कुलविंदर, गुरपेज, पवन मान, रमन चलपोत, बलदीप कौर, हरनीत कौर, कुलदीप सिंह जी, माही, ममता कंबोज, शीनू, बहुत दिन बाद देखे, खुशी हुई मैडम नू, थैंक यू सो मच रमन, जनक राज, मोहित कालड़ा, ठीक है जी, एंड सोमा बाबा, गुड इवनिंग मैम जी, एंड थैंक मैम, मेनू बुक मिल गई एंड बुक बहुत वधिया एंड यूजफुल है, थैंक यू सो मच बच्चे, थैंक यू। चलो भाई सैशन शेयर करो एंड आ जाओ फटाफट। गुड इवनिंग मनप्रीत, सत श्री अकाल सारे सारे स्टूडेंट्स नू। परम कह रहे, मैं न्यू स्टूडेंट हाँ, चाहे तुसी न्यू स्टूडेंट हो, चाहे तुसी ओल्ड स्टूडेंट हो, अज की क्लास 101% सब नू समझ आएगी, पूरे दे पूरे मजे करके जाओगे, तुम लगेगा नहीं कि तुसी इंग्लिश पढ़ रहे हो, तुम यही लगेगा कि तुसी पंजाबी ग्रामर ही पढ़ रहे हो। ठीक है, बहुत ही घट कैंडीडेट है बई, सारे दसना पवेगा तुहानू कि क्लास अपनी शुरू है, करो शेयर। कप्तान कह रहे रोटी खान लग्या सी, तुहाडा नोटिफिकेशन देख के रुक गया। अच्छा गाइस ध्यान नाल सुनो, अपनी की हुंदा है, जिन्ना मेरे कोल मैक्सिमम टाइम हुंदा है, जिन्ना मेनू लगता है कि मेरे सारे कमां चो मेनू लगता है मैक्सिमम मेरा टाइम बचता है, मैं कोशिश करूं उन्नी मैं सैशन यूट्यूब ते कंडक्ट करदा तुहाडे लई, ठीक है, जिन्ने भी मेरे कोल मैक्सिमम होणगे। और एक चीज होर समझो, पेपर च कल्ली ग्रामर नहीं आती, जे तुसी कल्ली ग्रामर रट रट के पेपर च बैठ जाओगे तां वी स्कोर नहीं कर पाओगे, ग्रामर ते वोकैब दोनों च इंटरस्ट बनाना, दोनों ते काम करना तुहाडे लई बहुत ज्यादा जरूरी है, तां ही तुसी एग्जाम च स्कोर कर पाओगे अच्छा। जे तो चाहते हो कि 12 विचो 10 11 नंबर लेने, मैं लिख के देने तैयार हाँ कि 12 चो 10 11 भी पॉसिबल है, जे रोज दे वधिया तुसी डेढ़ दो दो घंटे इंग्लिश नू देगे ना 35-40 दिनों वास्ते, तां वी बहुत अच्छा स्कोर कर जाओगे इंग्लिश च, इंग्लिश च 12 चो 10 11 सीधे नंबर हो जाएंगे, बट टाइम देना होगा उस चीज, है ना, टाइम रोज देना पौगा, रोज पढ़ना पौगा, इंटरस्ट बनन लग जाए, उदो बस फिर रुकने की लड़ नहीं, फिर चल पो। जे एक बार किसी लैंग्वेज च किसी चीज च साडा इंटरस्ट बनन लग गया, सानू चीजा समझ आने लग गया, फिर उन्होंने छोड़ो ना, फिर उन्होंने नो स्टॉप चक दो बस, फिर देखो किन्ने मजे आते, किवें नहीं पेपर च क्वेश्चन सोल्व होंगे, 100% पेपर च क्वेश्चन सोल्व होंगे ने। चलो ठीक है, चलिए ओके गाइस स्टार्ट करते हैं आज का सेशन। अच्छा ठीक है, इस तो पहला वाली क्लास, इस तो पहला वाली क्लास आपा केड़ा टॉपिक शुरू किया सी, आपा किया सी विशेषण ते काम शुरू किया सी, गाइस ध्यान नाल हुण सुनदे चलियो, नोटबुक पेन आपके कोले रख लियो, ठीक है, सत श्री अकाल सब नू। ठीक है, हुण गल ध्यान नाल सुनो, एक चीज नोटबुक कोले रख लो, विशेषण का मतलब की हुंदा है, जदों तुहाडे ऑल अराउंड जिहड़ी भी चीज तुहानू दिख रही है,
ਜਿਹੜਾ ਕੁਛ ਵੀ ਤੁਹਾਨੂੰ ਦਿਖ ਰਿਹਾ ਜਾਂ ਜਿਹੜਾ ਕੁਛ ਵੀ ਮੈਨੂੰ ਦਿਖ ਰਿਹਾ ਹੈ ਉਹ ਬਈ ਉਹ ਸਾਰੇ ਦੇ ਸਾਰੇ ਉਹ ਹੁੰਦੇ ਨਾਮ, ਉਹ ਸਾਰੇ ਸਾਰੇ ਹੁੰਦੇ ਨਾਉ। ਕੋਈ ਵੀ ਚੀਜ਼ ਮੇਰੇ ਸਾਹਮਣੇ ਮੈਨੂੰ ਕੈਮਰਾ ਦਿਖ ਰਿਹਾ, ਮੇਰੇ ਸਾਹਮਣੇ ਮੈਨੂੰ ਸਕਰੀਨ ਦਿਖ ਰਹੀ ਹੈ, ਮੇਰੇ ਸਾਹਮਣੇ ਮੈਨੂੰ ਬੋਟਲ ਦਿਖ ਰਹੀ ਹੈ, ਲੈਪਟਾਪ ਦਿਖ ਰਿਹਾ ਹੈ, ਮਾਰਕਰ ਦਿਖ ਰਿਹਾ ਹੈ, ਮੈਨੂੰ ਜਿਹੜੀ ਵੀ ਚੀਜ਼ ਦਿਖ ਰਹੀ ਹੈ ਉਹ ਹੁੰਦੀ ਹੈ ਨਾਉਨ। ਉਸ ਚੀਜ਼ ਬਾਰੇ ਜਦੋਂ ਤੁਸੀਂ ਥੋੜਾ ਜਿਹਾ ਹੋਰ ਅੱਗੇ ਕੁਝ ਦੱਸਦਾ, ਉਸ ਚੀਜ਼ ਬਾਰੇ ਜਦੋਂ ਤੁਸੀਂ ਥੋੜਾ ਜਿਹਾ ਇੱਕ ਸਟੈਪ ਹੋਰ ਅੱਗੇ ਦੱਸਦਾ ਤਾਂ ਉਹ ਚੀਜ਼ ਸਾਡੀ ਬਣ ਜੂਗੀ ਵਿਸ਼ੇਸ਼ਣ, ਉਸ ਚੀਜ਼ ਦੀ ਬਣ ਜੂਗੀ ਵਿਸ਼ੇਸ਼ਤਾ। ਹੁਣ ਮੈਂ ਗੱਲ ਕਰਾਂ ਸਕਰੀਨ ਦੀ, ਮੇਰੇ ਸਾਹਮਣੇ ਮੈਨੂੰ ਸਕਰੀਨ ਦਿਖ ਰਹੀ ਹੈ ਤਾਂ ਬਈ ਸਕਰੀਨ ਹੋ ਗਈ ਇੱਕ ਚੀਜ਼। ਮੈਂ ਹੁਣ ਬੋਲਤਾ ਜੀ ਇਹ ਬਲੈਕ ਸਕਰੀਨ ਹੈ, ਉਹਦੀ ਵਿਸ਼ੇਸ਼ਤਾ ਹੋ ਗਈ। ਮੈਂ ਕਿਹਾ ਨਿਊ ਸਕਰੀਨ ਹੈ, ਉਹਦੀ ਵਿਸ਼ੇਸ਼ਤਾ ਹੋ ਗਈ। ਮੈਂ ਕਹਤਾ ਜੀ ਕੋਸਟਲੀ ਸਕਰੀਨ ਹੈ, ਮਹਿੰਗੀ ਸਕਰੀਨ ਹੈ, ਤਾਂ ਮਤਲਬ ਉਹਦੀ ਵਿਸ਼ੇਸ਼ਤਾ ਹੋ ਗਈ। ਜਦੋਂ ਵੀ ਕਿਸੇ ਚੀਜ਼ ਬਾਰੇ ਅਸੀਂ ਇੱਕ ਸਟੈਪ ਹੋਰ ਅੱਗੇ ਸੋਚਦੇ ਹਾਂ ਉਸ ਵਰਡ ਉਸ ਚੀਜ਼ ਦੀ ਵਿਸ਼ੇਸ਼ਤਾ ਬਣ ਜਾਂਦਾ ਹੈ, ਉਸ ਚੀਜ਼ ਦਾ ਨਾਉਨ ਬਣ ਜਾਂਦਾ ਹੈ। ਰਾਈਟ, ਕਨਸੈਪਟ ਕਲੀਅਰ? ਠੀਕ ਹੈ, ਹਾਂਜੀ, ਓਕੇ। ਚਲੋ ਹੁਣ ਉਹਦੀ ਵਿਸ਼ੇਸ਼ਤਾ ਬਣੀ। ਅੱਗੋਂ ਆਪਾਂ ਕੀਤੀਆਂ ਸੀ ਟਾਈਪਸ, ਮੈਂ ਪਿਛਲੇ ਜਿਹੜਾ ਆਪਣੀ ਕਲਾਸ ਚ ਕੀਤਾ ਸੀ ਉਹਦਾ ਇੱਕ ਵਾਰ ਰੀਕਾਲ ਕਰਵਾਉਣੀ ਤੁਹਾਨੂੰ 2 ਮਿੰਟ ਲਗਾ ਕੇ। ਟਾਈਪ ਕਿਹੜੇ ਕਿਹੜੇ ਹੁੰਦੇ ਆ? ਕਿਸੇ ਵੀ ਚੀਜ਼ ਦੀ ਇੱਕ ਕੁਆਲਿਟੀ ਹੁੰਦੀ ਹੈ। ਮੈਂ ਕਹਤਾ ਜੀ ਕੁਆਲਿਟੀ ਮਤਲਬ ਅੱਛਾ ਮਾਰਕਰ, ਖਰਾਬ ਮਾਰਕਰ। ਫਿਰ ਮੈਂ ਕਹਤਾ ਕੁਆਂਟਿਟੀ, ਕਿੰਨੀ ਕੁ ਮਾਤਰਾ ਹੈ ਕਿਸੇ ਚੀਜ਼ ਦੀ? 1 ਕਿਲੋ ਸ਼ੂਗਰ, 1 ਕਿਲੋ ਕੌਫੀ, 1 ਕਿਲੋ ਫਰੂਟਸ, ਸਮਝ ਰਹੇ ਹੋ? ਤਾਂ ਮਤਲਬ ਉਹ ਕੁਆਂਟਿਟੀ ਹੋ ਗਈ, ਉਹਦੀ ਮਾਤਰਾ ਹੋ ਗਈ ਵੀ ਕਿੰਨੀ ਹੋਈ ਕੋਈ ਚੀਜ਼। ਕਲੀਅਰ? ਅੱਗੋਂ ਗੱਲ ਕਰਦੇ ਸੀ ਨੰਬਰ ਦੀ, ਨੰਬਰ ਮਤਲਬ ਕਾਊਂਟਿੰਗ। ਮੈਂ ਕਹਤਾ ਮੇਰੇ ਕੋਲ 2 ਮਾਰਕਰਸ ਨੇ, ਮੇਰੇ ਕੋਲ 2 ਮਾਰਕਰਸ ਨੇ, ਮੇਰੇ ਕੋਲ 5 ਮਾਰਕਰਸ ਨੇ। ਮੈਂ ਕਹਤਾ ਜੀ 1 ਬੋਟਲ, ਬੋਟਲ ਤਾਂ ਕਿਸੇ ਚੀਜ਼ ਦਾ ਨਾਮ ਹੋ ਗਿਆ। ਅੱਗੋਂ ਮੈਂ ਕਹਤਾ 1 ਬੋਟਲ, ਇਹ ਵਰਡ ਸਾਰੇ ਕੀ ਦੱਸਦੇ ਨੇ? ਇਹ ਦੱਸਦੇ ਨੰਬਰ, ਉਸ ਚੀਜ਼ ਦੇ ਨੰਬਰਿੰਗ ਦੱਸ ਦਿੰਦੇ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਸਭ ਤੋਂ ਇੰਪੋਰਟੈਂਟ ਚੀਜ਼, ਇੱਕ ਵਿਹਲੇ ਪਰਸਨ ਦੀ, ਇੱਕ ਵਿਹਲੇ ਪਰਸਨ ਦੀ ਪੁਰਾਣੀ ਦੀ ਗੱਲ ਕੀਤੀ ਸੀ, ਉਹ ਹੁੰਦਾ ਸਾਡਾ ਪੋਜੈਸਿਵ ਐਡਜੈਕਟਿਵ। ਪੋਜੈਸਿਵ ਮਤਲਬ ਕਿਸੇ ਚੀਜ਼ ਤੇ ਸਾਡਾ ਹੱਕ ਹੋਣਾ, ਪੋਜੈਸਿਵ ਮਤਲਬ ਸਾਡਾ ਕਿਸੇ ਚੀਜ਼ ਤੇ ਹੱਕ ਹੋਣਾ। ਪੋਜੈਸਿਵ ਮਤਲਬ ਕਿਹੜੇ ਕਿਹੜੇ ਵਰਡਸ, ਕਿੰਨੇ ਵਰਡਸ ਆਪ ਰਾਈਸ ਦੇ ਧਿਆਨ ਨਾਲ ਸੋਚੋ? ਮਾਈ, ਹਿਸ, ਹਰ, ਯੂਅਰ, ਦੇਅਰ, ਆਰ, ਇਟਸ, ਕਿੰਨੇ ਵਰਡਸ ਹੋ ਗਏ? 7 ਵਰਡਸ, ਯਾਦ ਹੈ ਸਭ ਨੂੰ? ਮਾਈ, ਹਿਸ, ਹਰ, ਯੂਅਰ, ਦੇਅਰ, ਆਰ, ਇਟਸ, ਇਹ 7 ਵਰਡ ਸਾਡੇ ਪੋਜੈਸਿਵ ਅਜੈਕਟਿਵ ਹੁੰਦੇ ਨੇ ਜਿਹੜੇ ਸਾਡਾ ਹੱਕ ਸ਼ੋ ਕਰਦੇ ਨੇ। ਕਲੀਅਰ? ਇਹ ਬਹੁਤ ਵਿਹਲੇ ਨੇ, ਪੂਰੀ ਇੰਗਲਿਸ਼ ਗ੍ਰਾਮਰ ਚ ਇਹਨਾਂ ਦਾ ਰੋਲ ਰਹੂਗਾ ਹੀ ਰਹੂਗਾ। ਤੇ ਇਹਨਾਂ ਵਰਡਸ ਤੋਂ ਬਾਅਦ ਇੱਕ ਨਾਉਨ ਆਣਾ ਪਿੱਛੇ ਬਹੁਤ ਜ਼ਰੂਰੀ ਹੈ। ਇਹਨਾਂ ਵਰਡਸ ਤੋਂ ਬਾਅਦ ਇੱਕ ਪਿੱਛੇ ਨਾਉਨ ਆਣਾ ਬਹੁਤ ਜ਼ਰੂਰੀ ਹੈ। ਅਗਰ ਮੈਂ ਬੋਲਾਂ ਮੇਰੇ ਕੋਲ ਤੁਹਾਡੀ ਬੁੱਕ ਹੈ, ਆਈ ਹੈਵ ਯੂਅਰ ਬੁੱਕ, ਆਈ ਹੈਵ ਯੂਅਰ ਬੁੱਕ, ਮੇਰੇ ਕੋਲ ਤੁਹਾਡੀ ਕਿਤਾਬ ਹੈ। ਰਾਈਟ, ਤਾਂ ਚਲੋ ਅੱਗੇ ਬੋਲਦੇ ਅਸੀਂ ਡੈਮੋਸਟ੍ਰੇਟਿਵ। ਡੈਮੋਸਟ੍ਰੇਟਿਵ ਸਾਡੇ ਕੋਲ ਕਿਹੜੇ ਵਰਡਸ ਆਏ ਸੀ? ਅਸੀਂ ਗੱਲ ਕੀਤੀ ਸੀ ਦਿਸ, ਦੈਟ, ਦੀਸ, ਦੋਸ, ਯਾਦ ਹੋਊਗਾ? ਦਿਸ, ਦੈਟ, ਦੀਸ, ਦੋਸ, ਇੱਕ ਹੋਰ ਵਰਡ ਸੀਗਾ ਸੱਚ। ਇਹ ਸਾਰੇ ਸਾਡੇ ਹੋ ਜਾਂਦੇ ਨੇ ਡੈਮੋਸਟ੍ਰੇਟਿਵ ਅਬਜੈਕਟਿਵ। ਦਿਸ ਮਾਰਕਰ, ਦੈਟ ਬੋਟਲ, ਦਿਸ ਮਾਰਕਰ, ਦੈਟ ਬੋਟਲ। ਨੈਕਸਟ ਅਗਰ ਗੱਲ ਕਰੀਏ ਡਿਸਟ੍ਰੀਬਿਊਟ, ਡਿਸਟ੍ਰੀਬਿਊਟ ਮਤਲਬ ਵੰਡ ਦੇਣਾ। ਮੈਂ ਕਹਾਂ ਹਰ ਇੱਕ ਮੁੰਡਾ, ਹਰ ਇੱਕ ਮੁੰਡਾ, ਈਚ ਬੋਏ, ਬੋਏ ਹੋ ਗਿਆ ਜੀ ਨਾਉਨ, ਈਚ ਕੀ ਬਣ ਗਿਆ ਸਾਡਾ, ਬਣ ਗਿਆ ਅਬਜੈਕਟਿਵ। ਕਿਹੜਾ ਅਬਜੈਕਟਿਵ ਬਣ ਗਿਆ? ਡਿਸਟ੍ਰੀਬਿਊਟਰ, ਸਾਨੂੰ ਕੁਛ ਨਹੀਂ ਲੈਣਾ। ਪੇਪਰ ਚ ਕਦੀ ਵੀ ਅੱਜ ਤੱਕ ਇਹਨਾਂ ਦੀ ਟਾਈਪ ਨਹੀਂ ਪੁੱਛੀ ਗਈ ਹੈ। ਪੇਪਰ ਚ ਅੰਡਰਲਾਈਨ ਕਰਕੇ ਦੇ ਦੇਣਗੇ ਵੀ ਜਿਹੜਾ ਆ ਈਚ ਵਰਡ ਹੈ ਇਹ ਦੱਸੋ ਜੀ ਨਾਉਨ ਹੈ, ਪ੍ਰਨਾਉਨ ਹੈ, ਐਡਵਰਬ ਹੈ ਜਾਂ ਫਿਰ ਅਬਜੈਕਟਿਵ ਹੈ। ਅੰਡਰਲਾਈਨ ਕਰਕੇ ਦੇ ਦੇਣਗੇ ਤੁਹਾਨੂੰ ਈਚ ਵਰਡ ਕਿਹੜਾ ਪਾਰਟ ਆਫ ਸਪੀਚ ਹੈ। 1 ਨੰਬਰ ਦਾ ਕੁਐਸਚਨ ਪੱਕਾ ਕਰ ਲਓ, ਪੇਪਰ ਚ ਆਉਂਦਾ ਹੀ ਆਉਂਦਾ, ਪੇਪਰ ਚ ਆਉਂਦਾ ਹੀ ਆਉਂਦਾ। ਚਲੀਏ ਅੱਗੇ, ਉਦੋਂ ਬਾਅਦ ਇੰਟੈਰੋਗੇਟਿਵ ਮਤਲਬ ਕੁਐਸਚਨ ਮਾਰਕ, ਇੰਟੈਰੋਗੇਟਿਵ ਮਤਲਬ ਕੁਐਸਚਨ ਮਾਰਕ। ਅਗਰ ਮੈਂ ਬੋਲਾਂ ਵਿਚ, ਵਿਚ ਪੈਨ, ਦੱਸੋ ਜੀ ਵਿਚ ਪੈਨ ਡੂ ਯੂ ਲਾਈਕ, ਵਿਚ ਪੈਨ ਡੂ ਯੂ ਲਾਈਕ, ਕਿਹੜਾ ਪੈਨ ਤੁਸੀਂ ਪਸੰਦ ਕਰਦੇ ਹੋ? ਕੌਣ ਪੁੱਛੇਗਾ ਆ ਵਿਚ ਵਰਡ ਕਿਹੜਾ ਪਾਰਟ ਆਫ ਸਪੀਚ ਹੈ? ਤਾਂ ਤੁਹਾਨੂੰ ਖੁਦ ਨੂੰ ਪਤਾ ਚੱਲਣਾ ਚਾਹੀਦਾ ਹੈ ਵਿਚ ਕਿਹੜਾ ਪਾਰਟ ਆਫ ਸਪੀਚ ਹੈ। ਪੈਨ ਮਤਲਬ ਹੋ ਗਿਆ ਕਿਸੇ ਚੀਜ਼ ਦਾ ਨਾਮ, ਨਾਉਨ ਹੋ ਗਿਆ, ਨਾਉਨ ਦੀ ਵਿਸ਼ੇਸ਼ਤਾ ਦੱਸਣ ਵਾਲੇ ਵਰਡ ਨੂੰ, ਨਾਉਨ ਬਾਰੇ ਥੋੜਾ ਜਿਹਾ ਹੋਰ ਦੱਸਣ ਵਾਲੇ ਵਰਡ ਨੂੰ ਅਸੀਂ ਕਹਿ ਦਿੰਦੇ ਹਾਂ ਅਬਜੈਕਟਿਵ। ਇਹ ਸਾਰੀਆਂ ਚੀਜ਼ਾਂ ਆਪਾਂ ਪਿਛਲੀ ਕਲਾਸ ਵਿੱਚ ਪੜ੍ਹ ਚੁੱਕੇ ਹਾਂ। ਰਾਈਟ, ਤੇ ਅਗਰ ਤੁਸੀਂ ਸਾਰੇ ਸਬਜੈਕਟਸ ਦੀ ਤਿਆਰੀ ਕਰਨਾ ਚਾਹੁੰਦੇ ਹੋ ਬਿਲਕੁਲ ਜ਼ੀਰੋ ਤੋਂ ਆਉਣ ਵਾਲੇ ਐਗਜ਼ਾਮ ਲਈ, ਪਟਵਾਰੀ, ਪੰਜਾਬ ਪੁਲਿਸ, PSSSB, ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਏਦਾਂ ਦਾ ਬੈਚ ਸ਼ੁਰੂ ਕਰਨ ਦੀ, ਸਟੂਡੈਂਟਸ ਦੀ ਡਿਮਾਂਡ ਤੇ ਇੱਕ ਏਦਾਂ ਦਾ ਬੈਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਜਿਸ 'ਚ ਸਾਰੇ ਦੇ ਸਾਰੇ ਟੀਚਰਸ ਆਪਣੀ ਪੂਰੀ ਮਿਹਨਤ, ਆਪਣੇ ਐਕਸਪੀਰੀਅੰਸ ਨਾਲ ਇਸ ਬੈਚ ਵਿੱਚ ਤੁਹਾਨੂੰ ਦੇ ਦੇਣ। ਠੀਕ ਹੈ, ਇਹ ਨਾ ਹੋਵੇ ਵੀ ਇੱਕ ਸਬਜੈਕਟ ਤਾਂ ਬਹੁਤ ਤਗੜਾ ਪੜ੍ਹਾ ਰਿਹਾ ਜੀ, ਜਮਾ ਐਂਡ ਲਾ ਰੱਖੀ ਇਹਨਾਂ ਨੇ, ਤੇ ਦੂਜਾ ਸਬਜੈਕਟ ਉਹਨਾਂ ਨੂੰ ਬਸ ਉਹ ਸ਼ਾਇਦ 1 ਅੱਧੇ ਸਾਲ ਦੇ, ਕੋਈ 2 ਸਾਲ ਦੇ ਪੜ੍ਹਾਈ ਜਾਂਦੇ, ਚੱਲ ਟਾਈਮ ਪਾਸ ਕਰੀ ਜਾਂਦੇ, ਏਦਾਂ ਦਾ ਕੁਝ ਵੀ ਨਹੀਂ ਹੈ। ਇਹ ਸਾਰੇ ਜਿਹੜੇ ਦੇਖ ਰਹੇ ਹੋ ਇਹਨਾਂ ਨੇ ਆਪਣੀ ਲਾਈਫ ਦੇ
ਕੋਈ 5 7 8 ਸਾਲ 10 ਸਾਲ ਦਿੱਤੇ ਹੈ ਇਹਨਾਂ ਸਬਜੈਕਟਸ ਨੂੰ, ਤਾਂ ਹੀ ਕੋਸ਼ਿਸ਼ ਕੀਤੀ ਹੈ ਕਿ ਇੱਕ ਪਲੇਟਫਾਰਮ ਤੇ ਬੱਚਿਆਂ ਨੂੰ ਸਾਰੇ ਸਬਜੈਕਟਸ, ਟੋਟਲ 6 7 ਸਾਰੇ ਸਬਜੈਕਟਸ ਬੈਸਟ ਟੀਚਰਸ ਦੁਆਰਾ ਪ੍ਰੋਵਾਈਡ ਕੀਤੇ ਜਾਣ, ਤਾਂ ਕਿ ਤੁਹਾਨੂੰ ਦਿੱਕਤ ਨਾ ਆਏ। ਸਮਝ ਰਹੇ, ਜਗ੍ਹਾ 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 ਭਟਕਦੇ ਸੀ ਸਟੂਡੈਂਟਸ, ਸਰ ਦੀ ਜਾਨ ਖਾਂਦੇ ਸੀ ਵੀ ਸਰ ਹੱਲ ਕੱਢ ਦੋ ਹੱਲ ਕੱਢ ਦੋ, ਕਿੱਥੇ ਕਿੱਥੇ ਅਸੀਂ ਲੱਭੀਏ ਵਧੀਆ ਵਧੀਆ ਟੀਚਰ, ਸਾਨੂੰ ਇੱਕ ਜਗ੍ਹਾ ਪ੍ਰੋਵਾਈਡ ਕਰ ਦੋ। ਤਾਂ ਇਸ ਚੱਕਰ ਚ ਬਲਿੰਦਰ ਸਰ ਨੇ ਤੁਹਾਡੇ ਲਈ ਐਫਰਟ ਪਾਤੀ ਹੈ ਆਪਣੀ। ਚਲੋ ਗਾਇਸ, ਹੁਣ ਅੱਗੇ ਚੱਲਦੇ ਹਾਂ। ਅਸੀਂ ਪੜਿਆ ਸੀ ਕੁਸ਼ਚਨ ਅਬਜੈਕਟਿਵ ਦੀਆਂ ਹੁੰਦੀਆਂ ਡਿਗਰੀਜ਼। ਇੱਕ ਕੁਸ਼ਚਨ ਸੋਲਵ ਕਰਵਾ ਰਹੀ ਹਾਂ ਜਿਹੜਾ ਪੇਪਰ ਲਈ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਸਕਦਾ ਹੈ। ਠੀਕ ਹੈ, ਕਹਿੰਦੇ ਅੱਜ ਦੀ ਪੇਪਰ ਚ ਨਾਉਨ ਦੀ ਟਾਈਪ ਪੁੱਛੀ ਗਈ ਸੀ। ਕੋਈ ਬੜਾ ਮਸਲਾ ਨਹੀਂ ਹੈ ਨਾਉਨ ਦੀ ਟਾਈਪ ਦਾ, ਕੋਈ ਮਸਲਾ ਨਹੀਂ ਹੈ। ਠੀਕ ਹੈ, ਚਲੋ ਗਾਇਸ ਕੁਸ਼ਚਨ ਕਰੋ। चलो गाइस, गाइस मेनू लग रहा है टॉकिंग बहुत ज्यादा कर रहे हो, चैटिंग बहुत कर रहे हो, क्यों इन्ने वेले हो तुसी भी? हां क्या अपना इतने अद्धा पौना घंटा चैटिंग च टपा दोगे के? सत श्री अकाल ज्योति। बस करो, गल्ला गुल्ला ना मारो यार, इन्ने वेले कित्थे तुसी? चलो आंसर करो, एक नंबर पक्का कर लो फटाफट, एक नंबर पेपर वास्ते पक्का कर लो भाई, ऐदां दे क्वेश्चंस आंदे ही आंदे है। अंडरलाइन वर्ड दा तुसी पार्ट ऑफ स्पीच दसना है, बहुत सौखा तरीका है तुहाडे कोल, बहुत ही सौखा तरीका है। तुहानू मैं पहली क्लास विच भी दस्या सी, ग्रामर दी दूजी क्लास विच दस्या सी, अज साडी ग्रामर दी तीजी क्लास है। कोशिश करांगे इन्हां क्लासेस नूं आपां कंटीन्यूअसली चलाना। थैंक यू सो मच, सत श्री अकाल एकमप्रीत। चलो बाय। जिस चीज नूं असीं एक वचन तों बहुवचन बना सकते हां या फिर बहुवचन तो एक वचन बना सकते हां, उन्हां सब नू की कहा जाता है? नाउन कहा जाता है। वो सारे दे सारे वर्ड्स की होंगे नाउन। सब तो सौखा तरीका पेपर च जे तुहानू नाउन या ऑब्जेक्टिव दा क्वेश्चन पूछा गया ता बहुत सौखे तरीके नाल तुसी नाउन लभ सकते हो, ते नाउन दे नाल ही नेड़े ही लगदा होया वर्ड सानू पता चल जूगा कि उनदे बारे दस रहा है, ता ओ वर्ड साडा बन जूगा विशेषण। हुण तुसी देखो, रीजन एक हो गया। हुण रीजन दा की बन गया जी? कई कारना करके रीजन दा की बन गया? प्लूरल रीजन बन गया। तो बहुत ही सौखे तरीके नाल तुसी अपना एक नंबर पेपर विच पक्का कर सकते हो। कभी हो सकता है कि ऐदां दा कोई क्वेश्चन थोड़ा औखा पा देन, कि वह सारे वास्ते औखा होगा, वह सब वास्ते औखा होगा। जे कोई पार्ट वी दा एक क्वेश्चन पा देन औखा, सब वास्ते औखा होगा, बट जे कोशिश करोगे लभन की ऑब्जेक्टिव वर्ड नूं, ਤਾਂ ਬਈ ਅਬਜੈਕਟਿਵ ਵੀ ਲੱਭ ਜੂਗਾ, ਨਾਉਨ ਵੀ ਲੱਭ ਜੂਗਾ। ਕਿਉਂ? ਨਾਉਨ ਦੀ ਵਿਸ਼ੇਸ਼ਤਾ ਦੱਸੂਗਾ, ਉਹਦੇ ਪਹਿਲਾਂ ਆ ਕੇ ਕਿਹੜਾ ਵਰਡ ਅਬਜੈਕਟਿਵ ਵਰਡ ਦੱਸੂਗਾ। ਕਲੀਅਰ? ਚਲੀਏ ਜੀ, ਚਲੋ ਡਨ ਹੈ। ਹਾਂ ਓਕੇ, ਉਸ ਤੋਂ ਬਾਅਦ ਹੁਣ ਆਪਾਂ ਇਸ ਤੋਂ ਪਿਛਲੀ ਕਲਾਸ ਤੋਂ ਸ਼ੁਰੂ ਕੀਤਾ ਸੀ। ਅਬਜੈਕਟਿਵ ਦੀਆਂ ਹੁੰਦੀਆਂ 3 ਡਿਗਰੀਆਂ, ਫਸਟ ਡਿਗਰੀ, ਸੈਕਿੰਡ ਡਿਗਰੀ ਤੇ 3rd ਡਿਗਰੀ। ਆਪਾਂ ਇਹਦੇ ਕੀਤੇ ਸੀ 4 ਰੂਲਸ, ਆਪਾਂ ਕੀਤੇ ਸੀ 4 ਰੂਲ, ਗੁੱਡ ਬੈਟਰ ਬੈਸਟ। ਪਹਿਲਾ ਰੂਲ ਕੀਤਾ ਸੀ ਰਾਮ ਇਜ਼ ਅ ਗੁੱਡ ਫਾਰਮਰ। ਜਦੋਂ ਕਿਸੇ ਵੀ ਚੀਜ਼ ਦੀ ਅਸੀਂ ਵਿਸ਼ੇਸ਼ਤਾ ਦੱਸਣਾ ਚਾਹੁੰਦੇ ਹਾਂ, ਬਈ ਕਿਹੜੀ ਡਿਗਰੀ ਲੱਗਦੀ ਹੈ, ਹਮੇਸ਼ਾ ਪਹਿਲੀ ਡਿਗਰੀ ਲੱਗਦੀ ਹੈ, ਰਾਈਟ? ਠੀਕ ਹੈ, ਕਿਹੜੀ ਡਿਗਰੀ ਲੱਗਦੀ ਹੈ? ਪਹਿਲੀ ਡਿਗਰੀ ਲੱਗਦੀ ਹੈ। ਚਲੋ ਅਗਰ ਅਸੀਂ ਗੱਲ ਕਰੀਏ, ਅਸੀਂ ਦੋ ਦਾ ਕੰਪੈਰੀਜ਼ਨ ਕਰਨਾ ਚਾਹੁੰਦੇ ਹਾਂ, ਅਸੀਂ ਰਾਮ ਦਾ ਕੰਪੈਰੀਜ਼ਨ ਸ਼ਾਮ ਨਾਲ ਕਰਨਾ ਚਾਹੁੰਦੇ ਹਾਂ, ਜਦੋਂ ਅਸੀਂ ਦੋ ਦਾ ਕੰਪੈਰੀਜ਼ਨ ਕਰਾਂਗੇ ਤਾਂ ਕਿਹੜੀ ਡਿਗਰੀ ਲੱਗੂਗੀ? ਦੂਜੀ ਡਿਗਰੀ ਦੇ ਨਾਲ ਹਮੇਸ਼ਾ ਤੁਸੀਂ ਕੀ ਲਾਓਗੇ? THAN ਵਾਲਾ ਦੈਨ ਲਾਓਗੇ। ਕੀ ਲਗਾਓਗੇ? THAN ਵਾਲਾ ਦੈਨ ਲਗਾਓਗੇ, ਰਾਈਟ? ਠੀਕ ਹੈ ਜੀ। ਚਲੋ ਅਗਰ ਅਸੀਂ ਗੱਲ ਕਰੀਏ ਰਾਮ ਇਜ਼ ਦਾ ਬੈਸਟ ਬੁਆਏ ਇਨ ਆਰ ਕਲਾਸ, ਤਾਂ ਮਤਲਬ ਕੀ ਹੋਇਆ? ਰਾਮ ਸਾਡੀ ਕਲਾਸ ਦਾ ਸਭ ਤੋਂ ਬੈਸਟ ਬੁਆਏ ਹੈ, ਸਭ ਤੋਂ ਚੰਗਾ ਲੜਕਾ ਹੈ।
ਤੀਜੀ ਡਿਗਰੀ ਜਦੋਂ ਅਸੀਂ ਇੱਕ ਦਾ ਕੰਪੈਰੀਜ਼ਨ ਸਭ ਦੇ ਨਾਲ ਕਰਾਂਗੇ, ਪੂਰੇ ਕਲਾਸ ਦੇ ਨਾਲ, ਪੂਰੀ ਕਲਾਸ ਦੇ ਸਟੂਡੈਂਟਸ ਦੇ ਨਾਲ ਅਸੀਂ ਕੰਪੈਰੀਜ਼ਨ ਕੀਤਾ ਤਾਂ ਅਸੀਂ ਡਿਗਰੀ ਲਾ ਦਿੱਤੀ ਕਿਹੜੀ? ਤੀਜੀ। ਤੀਜੀ ਡਿਗਰੀ ਤੋਂ ਪਹਿਲਾਂ ਹਮੇਸ਼ਾ ਕੀ ਲਗਾਉਣਾ ਪਊਗਾ? ਤੁਹਾਨੂੰ ਦਾ ਲਗਾਉਣਾ ਪਊਗਾ। ਰੂਲ ਕਲੀਅਰ? ਪਹਿਲੀ ਡਿਗਰੀ ਇਕੱਲੀ, ਦੂਜੀ ਡਿਗਰੀ ਦੇ ਨਾਲ ਦੈਨ, THAN ਵਾਲਾ ਦੈਨ ਲਾਣਾ, EN ਵਾਲਾ ਦੈਨ ਨਹੀਂ ਲਾਣਾ, ਧਿਆਨ ਰੱਖਿਓ। ਤੀਜੀ ਡਿਗਰੀ ਦੇ ਪਹਿਲਾਂ ਹਮੇਸ਼ਾ ਦ ਆਊਗਾ ਹੀ ਆਊਗਾ, ਤੀਜੀ ਡਿਗਰੀ ਦੇ ਪਹਿਲਾਂ ਹਮੇਸ਼ਾ ਦ ਆਊਗਾ ਹੀ ਆਊਗਾ। ਬੇਸਿਕ ਰੂਲ ਇਹੀ ਕੀਤੇ ਸੀ ਆਪਾਂ, ਇਹੀ ਰੂਲ ਕੀਤੇ ਸੀ ਨਾ, ਯਾਦ ਹੈ ਨਾ ਤੁਹਾਨੂੰ? ਠੀਕ ਹੈ ਜੀ। ਇੱਕ ਮੈਂ 4 ਨੰਬਰ ਰੂਲ ਕਰਾਇਆ ਸੀ, ਉਹ ਪਿਛਲੀ ਕਲਾਸ 'ਚ ਜਾ ਕੇ ਰਿਵਾਈਜ਼ ਕਰ ਲਿਓ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੂਲ ਹੈ, ਪੂਰਾ ਪੂਰਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੂਲ ਹੈ। ਚਲੋ ਗਾਇਜ਼ ਕਰੋ, ਬੋਲੋ। ਵੈਰੀ ਗੁੱਡ ਹਰਪ੍ਰੀਤ ਮਾਨ। ਚਲੋ ਗਾਇਸ ਅਗਲੇ ਤੇ ਚਲੋ। ਕਰੀਏ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਸੈਂਟੈਂਸ ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ ਹੈ, ਕੀ ਉਹ ਸੈਂਟੈਂਸ ਵਿੱਚ ਦੋ ਲੋਕਾਂ ਦੀ ਗੱਲ ਹੋ ਰਹੀ ਹੈ ਕਿ ਤਿੰਨ ਲੋਕਾਂ ਦੀ ਗੱਲ? ਠੀਕ ਹੈ ਜੀ, ਦੋ ਲੋਕਾਂ ਦੀ ਗੱਲ ਹੋ ਰਹੀ ਹੈ ਕਿ ਤਿੰਨ ਲੋਕਾਂ ਦੀ ਗੱਲ ਹੋ ਰਹੀ ਹੈ, ਬਸ ਇੰਨਾ ਦੱਸ ਦਿਓ ਕਿ ਇਸ ਸੈਂਟੈਂਸ ਵਿੱਚ ਦੋ ਲੋਕਾਂ ਦੀ ਗੱਲ ਕਰ ਰਹੇ ਹਾਂ ਆਪਾਂ, ਜਾਂ ਫਿਰ ਆਪਾਂ ਤਿੰਨ ਲੋਕਾਂ ਦੀ ਗੱਲ ਕਰ ਰਹੇ ਹਾਂ? ਹੈਰਾਨ ਆ ਮੈਂ ਕਈ ਸਟੂਡੈਂਟਸ ਦੇ ਆਂਸਰ ਤੇ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੰਨਾ ਸੌਖਾ, ਇੰਨਾ ਵਧੀਆ ਗੋਲਡਨ ਰੂਲ ਹੈ ਇੰਗਲਿਸ਼ ਗ੍ਰੈਮਰ ਦਾ, ਜਿਹੜਾ ਤੁਸੀਂ ਹਜੇ ਤੱਕ ਵੀ ਸ਼ਾਇਦ ਨਹੀਂ ਯਾਦ ਕੀਤਾ ਹੋਇਆ। ਅਫਸੋਸ ਲੱਗ ਰਿਹਾ ਮੈਨੂੰ ਇਸ ਚੀਜ਼ ਦਾ ਕਿ ਜਿੰਨਾ ਸਟੂਡੈਂਟਸ ਨੇ ਤਾਂ ਗਲਤ ਆਂਸਰ ਦਿੱਤਾ ਹੈ, ਵੀ ਉਹਨਾਂ ਨੇ ਹਜੇ ਤੱਕ ਇੰਗਲਿਸ਼ ਨੂੰ ਜਮਾ ਹੀ ਛੱਡ ਰੱਖਿਆ ਹੈ। ਜੇ ਇੰਨੀਆਂ ਸੌਖੀਆਂ ਚੀਜ਼ਾਂ ਵੀ ਅਸੀਂ ਨਹੀਂ ਕਰ ਰਹੇ ਨਾ, ਤਾਂ ਸੱਚੀ ਅਸੀਂ ਆਪਣੇ ਆਪ ਨਾਲ ਚੀਟ ਕਰ ਰਹੇ। ਇੰਗਲਿਸ਼ ਨੂੰ ਇਹ ਸੋਚ ਕੇ ਛੱਡਣਾ ਵੀ ਬਹੁਤ ਔਖੀ ਹੈ, ਬਹੁਤ ਔਖੀ ਹੈ, ਬਹੁਤ ਔਖੀ ਹੈ, ਸਮਝ ਹੀ ਨਹੀਂ ਆਉਂਦੀ। ਅਸੀਂ ਕਰਨੀ ਨਹੀਂ ਆ, ਛੱਡ ਦੋ, ਸਿੱਧੇ 12-15 ਨੰਬਰ ਛੱਡ ਕੇ ਕੋਈ ਪੇਪਰ 'ਚ ਤੁਸੀਂ ਕਿਵੇਂ ਲਾਈਨ 'ਚ ਲੱਗ ਸਕਦੇ ਹੋ, ਕਿਵੇਂ ਤੁਸੀਂ ਕੰਪੀਟੀਸ਼ਨ ਦੇ ਸਕਦੇ ਹੋ? ਕਿਸੇ ਨੂੰ ਦੇ ਨਹੀਂ ਸਕਦੇ, ਕਿਸੇ ਵੀ ਕੋਰਸ ਤੇ ਦੇ ਸਕਦੇ। ਧਿਆਨ ਨਾਲ ਸੁਣੋ, ਇਸ ਸੈਂਟੈਂਸ 'ਚ ਟੋਟਲ ਗੱਲ ਹੋ ਰਹੀ ਹੈ ਦੋ ਲੋਕਾਂ ਦੀ, ਟੋਟਲ ਦੋ ਲੋਕਾਂ ਦੀ ਗੱਲ ਹੋ ਰਹੀ ਹੈ, ਦੋ ਲੋਕਾਂ ਦੀ, ਦੋ ਆਦਮੀਆਂ ਦੀ ਗੱਲ ਹੋ ਰਹੀ ਹੈ, ਦੋ ਆਦਮੀਆਂ ਦੀ ਗੱਲ ਹੋ ਰਹੀ ਹੈ। ਠੀਕ ਹੈ ਜੀ, ਅਗਰ ਦੋ ਆਦਮੀਆਂ ਦੀ ਗੱਲ ਹੋ ਰਹੀ ਹੈ, ਦੋ ਵਿੱਚੋਂ ਇੱਕ ਕੌਣ ਹੈ, ਦੋ ਵਿੱਚੋਂ ਇੱਕ ਕੌਣ ਹੈ, ਆ ਟੋਟਲ ਦੋ ਆਦਮੀ, ਦੋਨਾਂ ਵਿੱਚੋਂ ਇੱਕ ਰਾਮ, ਦੂਜਾ ਸਾਨੂੰ ਪਤਾ ਨਹੀਂ, ਦੂਜਾ ਨਹੀਂ ਸਾਨੂੰ ਪਤਾ, ਸ਼ਾਮ ਹੋਊਗਾ, ਮੋਹਨ ਹੋਊਗਾ, ਸੋਹਨ ਹੋਊਗਾ, ਸਾਨੂੰ ਕੁਝ ਨਹੀਂ ਪਤਾ। ਕਲੀਅਰ? ਜਦੋਂ ਅਸੀਂ ਦੋ ਵਿੱਚੋਂ ਇੱਕ ਦੀ ਗੱਲ ਕਰਤੀ, ਇਹਨਾਂ ਦੋਨਾਂ ਵਿੱਚੋਂ ਰਾਮ ਜ਼ਿਆਦਾ ਵਧੀਆ, ਰਾਮ ਜ਼ਿਆਦਾ ਖਰਾਬ ਹੈ, ਰਾਮ ਚੰਗਾ, ਰਾਮ ਜ਼ਿਆਦਾ ਇੰਟੈਲੀਜੈਂਟ ਹੈ, ਬਈ ਧਿਆਨ ਨਾਲ ਸੁਣ ਲਓ, ਜਦੋਂ ਅਸੀਂ ਕਹਿੰਦੇ ਦੋਨਾਂ ਵਿੱਚੋਂ ਇੱਕ ਬਾਰੇ ਪਤਾ ਹੈ, ਦੂਜੇ ਬਾਰੇ ਸਾਨੂੰ ਪਤਾ ਨਹੀਂ ਹੈ, ਤਾਂ ਰੂਲ ਨੂੰ ਧਿਆਨ ਨਾਲ ਸਮਝ ਲਓ। ਜਦੋਂ ਸਾਡੇ ਸੈਂਟੈਂਸ ਵਿੱਚ ਆਫ ਪਲੱਸ ਦ ਪਲੱਸ ਟੂ, ਧਿਆਨ ਨਾਲ ਸੁਣ ਲਓ, ਜੇ ਤੁਹਾਡੇ ਸੈਂਟੈਂਸ ਵਿੱਚ ਆਫ ਪਲੱਸ ਦ ਪਲੱਸ ਟੂ ਆ ਗਿਆ, ਇਜ਼ ਇਕਲ ਟੂ ਕੀ ਹੋਊਗਾ? ਦ ਦੇ ਨਾਲ ਹਮੇਸ਼ਾ ਕਿਹੜੀ ਡਿਗਰੀ ਲਗਾਵਾਂਗੇ? ਦ ਦੇ ਨਾਲ ਹਮੇਸ਼ਾ ਸੈਕਿੰਡ ਡਿਗਰੀ ਲੱਗੇਗਾ। ਸੋਚਣ ਦੀ ਲੋੜ ਨਹੀਂ। ਦੇਖੋ ਜੀ, ਅਸੀਂ ਕੀ ਸਿੱਖਿਆ ਸੀ? ਸੈਕਿੰਡ ਡਿਗਰੀ ਦੇ ਨਾਲ ਹਮੇਸ਼ਾ ਦੈਨ ਲੱਗਦਾ ਹੈ, TH ਵਾਲਾ, AN ਵਾਲਾ ਦੈਨ ਲੱਗਦਾ ਹੈ। ਠੀਕ ਹੈ ਜੀ, ਤੀਜੀ ਡਿਗਰੀ ਦੇ ਨਾਲ ਹਮੇਸ਼ਾ ਦ ਲੱਗਦਾ ਹੈ। ਅਸੀਂ ਬਚਪਨ ਤੋਂ ਇਹ ਸਿੱਖਿਆ ਹੈ ਵੀ ਦ ਹਮੇਸ਼ਾ ਕਿਹਦੇ ਨਾਲ ਲੱਗਦਾ ਹੈ? ਤੀਜੀ ਡਿਗਰੀ ਨਾਲ ਲੱਗਦਾ ਹੈ, ਤੀਜੀ ਡਿਗਰੀ। ਬਟ ਜਦੋਂ ਸਾਡੇ ਸੈਂਟੈਂਸ 'ਚ ਓ ਪਲੱਸ ਦ ਪਲੱਸ ਟੂ ਆ ਗਿਆ, ਇਹਦੀ ਜਗ੍ਹਾ ਆ ਵੀ ਹੋ ਸਕਦਾ ਹੈ, ਹੋਰ ਦੇਖੋ, ਇਸ ਦੀ ਜਗ੍ਹਾ ਤੇ ਆ ਵੀ ਹੋ ਸਕਦਾ ਹੈ, ਆਫ ਪਲੱਸ ਦ ਪਲੱਸ ਟੂ ਪਲੱਸ, ਇੱਥੇ ਤੁਹਾਨੂੰ ਪਲੂਰਲ ਨਾਊਨ ਦਿੱਤਾ ਹੋਏਗਾ। ਪਲੂਰਲ ਨਾਊਨ ਦਿੱਤਾ ਹੋਇਆ ਪਿੱਛੇ ਤਾਂ ਵੀ ਠੀਕ ਹੈ, ਕੱਲਾ ਟੂ ਤੇ ਸੈਂਟੈਂਸ ਛੱਡਿਆ ਹੋਇਆ ਤਾਂ ਬਈ ਤਾਂ ਵੀ ਬਿਲਕੁਲ ਠੀਕ ਹੈ। ਕਲੀਅਰ? ਠੀਕ ਹੈ ਜੀ, ਤਾਂ ਵੀ ਤੁਸੀਂ ਦੇ ਨਾਲ ਕਿਹੜੀ ਡਿਗਰੀ ਲਾਣੀ ਹੈ? ਸੈਕਿੰਡ ਡਿਗਰੀ ਲਾਣੀ ਹੈ। ਐਗਜਾਮਪਲ ਦੇਖਦੇ ਹਾਂ ਆਪਾਂ, ਠੀਕ ਹੈ, ਐਗਜਾਮਪਲ ਦੇਖਦੇ ਹਾਂ। ਮੈਂ ਕਹਿਤਾ ਜੀ, ਰਾਮ ਇਜ ਦ ਡੈਸ਼ ਆਫ ਦ ਟੂ। ਕਲੀਅਰ? ਰਾਮ ਦੀ ਜਗ੍ਹਾ ਛੱਡੋ, ਅਸੀਂ ਇੱਥੇ ਲਿਖਤਾ ਜੀ ਅਸੀਂ ਕੀ ਲਿਖਦੇ ਹਾਂ ਜੀ? ਪੰਜਾਬ। ਪੰਜਾਬ ਇਜ ਦ ਡੈਸ਼ ਆਫ ਦ ਟੂ। ਆਪਸ਼ਨ ਹੈ ਤੁਹਾਡੇ ਕੋਲ ਏ ਗੁੱਡ, ਬੀ ਨੰਬਰ ਬੈਟਰ, ਐਂਡ ਸੀ ਨੰਬਰ ਬੈਸਟ। ਦੱਸੋ ਜੀ, ਤੁਸੀਂ ਆਪਣਾ ਆਂਸਰ ਕੀ ਫਿਲ ਕਰਕੇ ਆਓਗੇ? ਤੁਹਾਨੂੰ ਪੇਪਰ 'ਚ ਜੇਵਲ ਇਹ ਵਾਲਾ ਕੁਸ਼ਚਨ ਆ ਗਿਆ ਤਾਂ
ਹੁਣ ਕਈ ਸਟੂਡੈਂਟਸ ਅੱਖਾਂ ਬੰਦ ਕਰਕੇ ਸਿੱਧਾ ਉਹਨਾਂ ਨੂੰ ਇੱਥੇ ਦ ਦਿਖ ਗਿਆ। ਬਸ ਟੀਚਰ ਨੇ ਦੱਸਿਆ ਸੀ ਵੀ ਜੇ ਕਿਤੇ ਦ ਆ ਗਿਆ, ਜੇ ਕਿਤੇ ਦ ਆ ਗਿਆ ਤਾਂ ਚੁੱਪ ਕਰਕੇ ਕੀ ਲਗਾ ਦੋ, ਚੁੱਪ ਕਰਕੇ ਤੀਜੀ ਡਿਗਰੀ ਲਾ ਦੋ, ਤੀਜੀ ਡਿਗਰੀ ਲਾ ਦੋ। ਬਈ ਨਹੀਂ, ਐਕਸੈਪਸ਼ਨਲ ਰੂਲਸ ਵੀ ਹੁੰਦੇ ਨੇ, ਜਿਹੜੇ ਰੂਲਸ ਦੂਜਾ ਰੂਲ ਤੋਂ ਹਟ ਕੇ ਵੀ ਹੁੰਦੇ ਨੇ। ਪੂਰੀ ਇੰਗਲਿਸ਼ ਗ੍ਰਾਮਰ ਚ ਸਿਰਫ ਦੋ ਏਦਾਂ ਦੇ ਰੂਲਸ ਨੇ, ਪੂਰੀ ਇੰਗਲਿਸ਼ ਗ੍ਰਾਮਰ ਚ ਸਿਰਫ ਦੋ ਏਦਾਂ ਦੇ ਰੂਲਸ ਨੇ ਜਿੱਥੇ ਅਸੀਂ ਦ ਦੇ ਨਾਲ ਕਿਹੜੀ ਡਿਗਰੀ ਲਾਨੇ ਆ, ਅਸੀਂ ਸੈਕਿੰਡ ਡਿਗਰੀ ਲਾਨੇ ਆ, ਤੀਜੀ ਡਿਗਰੀ ਨਹੀਂ ਲਾਂਦੇ। ਪਹਿਲਾ ਰੂਲ ਅਸੀਂ ਅੱਜ ਦੀ ਕਲਾਸ ਚ ਸਿੱਖ ਚੁੱਕੇ ਹਾਂ, ਜਦੋਂ ਸਾਡੇ ਸੈਂਟੈਂਸ ਕੀ ਆ ਗਿਆ ਜੀ, ਆਫ ਦਾ ਟੂ ਆ ਗਿਆ, ਚਾਹੇ ਆਫ ਦਾ ਟੂ ਪਿੱਛੇ ਇੱਥੇ ਪਲੂਰਲ ਨਾਉਨ ਦਿੱਤਾ ਹੋਇਆ ਚਾਹੇ ਨਹੀਂ ਦਿੱਤਾ, ਚਾਹੇ ਤੁਹਾਨੂੰ ਇੱਥੇ ਸਿਟੀਜ਼ ਦਿੱਤਾ ਹੁੰਦਾ ਚਾਹੇ ਨਾ ਦਿੱਤਾ ਹੁੰਦਾ, ਕੋਈ ਮਸਲਾ ਨਹੀਂ ਹੈ, ਕੋਈ ਮਸਲਾ ਨਹੀਂ ਹੈ। ਠੀਕ ਹੈ ਜੀ, ਤਾਂ ਬਈ ਆਂਸਰ ਆਊਗਾ ਬੈਟਰ। ਇੱਕ ਹੋਰ ਕੁਐਸਚਨ ਧਿਆਨ ਨਾਲ ਸਮਝ ਲਓ, ਤੁਹਾਨੂੰ ਕਿਵੇਂ ਪੁੱਛਿਆ ਜਾ ਸਕਦਾ ਹੈ ਪੇਪਰ 'ਚ। ਇੱਥੇ ਬਈ ਕਈ ਵਾਰੀ ਟੂ ਦੇ ਨਾਲ ਸਿਟੀ ਲਿਖ ਦੇਣਗੇ, ਇੱਥੇ ਵੀ ਤੁਹਾਨੂੰ ਐਰਰ ਦਿੱਤਾ ਜਾ ਸਕਦਾ ਹੈ, ਐਰਰ ਇੱਥੇ ਵੀ ਪੁੱਛ ਸਕਦੇ ਹੈ, ਤੁਹਾਨੂੰ ਕਹਿਣਗੇ ਟੂ ਦੇ ਨਾਲ ਸਿਟੀ ਲਿਖ ਦੇਣਗੇ, ਇੱਥੇ ਐਰਰ ਲੱਭਣਾ ਹੋਊਗਾ, ਮਿਸਟੇਕ ਲੱਭਣੀ ਹੋਊਗੀ, ਤਾਂ ਲੱਭ ਲਿਓ ਭਾਈ ਆਪਣਾ ਆਰਾਮ ਨਾਲ। ਠੀਕ ਹੈ, ਥੋੜਾ ਦਿਮਾਗ ਚਲਾਓਗੇ ਤਾਂ ਬਹੁਤ ਈਜ਼ਲੀ ਮਿਸਟੇਕ ਆਪਣੀ ਤੁਸੀਂ ਲੱਭ ਲੋਗੇ। ਹੁਣ ਦੱਸੋ ਜੀ, ਆ ਜਿਹੜਾ ਲੈਬੋਰੀਅਸ ਵਰਡ ਹੈ, ਇਸ ਦਾ ਮਤਲਬ ਕੀ ਹੁੰਦਾ ਹੈ? ਇਸ ਦਾ ਮਤਲਬ ਨਹੀਂ, ਇਸ ਦਾ ਮਤਬਲ ਕੀ ਹੁੰਦਾ ਹੈ? ਇਸ ਵਰਡ ਦਾ ਮਤਬਲ ਕੀ ਹੁੰਦਾ ਹੈ? ਇਸ ਵਰਡ ਦਾ ਮਤਬਲ ਹੁੰਦਾ ਹੈ ਕਿ ਬਈ ਲੇਬਰ ਕਲਾਸ ਦੇ ਜਿਹੜੇ ਲੋਕ ਹੁੰਦੇ ਨੇ, ਜਿਹੜੇ ਦਿਹਾੜੀ ਕਰਦੇ ਨੇ, ਡੇਲੀ ਵੇਜਸ ਤੇ ਕੰਮ ਕਰਦੇ ਨੇ, ਉਹ ਬਹੁਤ ਜ਼ਿਆਦਾ ਕੀ ਹੁੰਦੇ ਨੇ? ਬਹੁਤ ਜ਼ਿਆਦਾ ਮਿਹਨਤੀ ਹੁੰਦੇ ਨੇ, ਬਹੁਤ ਜ਼ਿਆਦਾ ਮਿਹਨਤੀ ਹੁੰਦੇ ਨੇ, ਬਹੁਤ ਜ਼ਿਆਦਾ ਇੰਡਸਟਰੀਅਸ ਹੁੰਦੇ ਨੇ। ਦੱਸੋ ਜੀ, ਇੰਡਸਟਰੀ ਕਦੋਂ ਲੱਗਦੀ ਹੈ? ਜਦੋਂ ਕੋਈ ਇਨਸਾਨ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ ਉਦੋਂ ਕੀ ਲੱਗਦੀ ਹੈ? ਇੰਡਸਟਰੀ ਲੱਗਦੀ ਹੈ। ਕਲੀਅਰ? ਠੀਕ ਹੈ ਜੀ, ਇੱਕ ਹੋਰ ਵਰਡ ਨੋਟ ਕਰ ਲਓ, ਡਿਲੀਜੈਂਟ, ਜਿਹੜੇ ਬੰਦੇ ਦਿਲ ਤੋਂ ਕੰਮ ਕਰਦੇ ਨੇ, ਜਾਂ ਕਹਿ ਦੋ ਦਿੱਲੀ ਦੇ ਲੋਕ ਜਦੋਂ ਦਿਲ ਤੋਂ ਕੰਮ ਕਰਦੇ ਨੇ ਉਹ ਬਹੁਤ ਜ਼ਿਆਦਾ ਮਿਹਨਤੀ ਹੁੰਦੇ ਨੇ। ਦਿੱਲੀ ਦੇ ਲੋਕ ਜਿਹੜੇ ਦਿਲ ਤੋਂ ਕੰਮ ਕਰਦੇ ਨੇ ਉਹ ਬਹੁਤ ਜ਼ਿਆਦਾ ਮਿਹਨਤੀ ਹੁੰਦੇ ਨੇ। ਚਲੋ ਹੁਣ ਸਾਨੂੰ ਸਾਡੇ ਸੈਂਟੈਂਸ 'ਚ ਮਿਲ ਗਿਆ ਜੀ, ਆਫ ਪਲੱਸ ਦ ਪਲੱਸ ਟੂ ਇਜ਼ ਇਕਵਲ ਟੂ ਦ ਦੇ ਨਾਲ ਹਮੇਸ਼ਾ ਕਿਹੜੀ ਡਿਗਰੀ ਲੱਗੇਗੀ? ਦ ਦੇ ਨਾਲ ਹਮੇਸ਼ਾ ਸੈਕਿੰਡ ਡਿਗਰੀ ਲੱਗੂਗੀ। ਮੋਰ ਲੈਬੋਰੀਅਸ ਤੁਹਾਡਾ ਆਂਸਰ ਆਜੂਗਾ। ਜਿੰਨਾ ਸਟੂਡੈਂਟ ਨੇ ਭਰ ਭਰ ਕੇ ਸੀ ਆਂਸਰ ਦਿੱਤਾ ਸੀ, ਆਪਣੇ ਦਿਮਾਗ ਦੇ ਖਾਨੇ ਖੋਲ ਲਓ, ਨੋਟਬੁੱਕ ਤੇ ਇਹ ਗੋਲਡਨ ਰੂਲ ਚੰਗੀ ਤਰ੍ਹਾਂ ਲਿਖ ਲਓ, ਸਕਰੀਨਸ਼ਾਟ ਲੈ ਲਓ, ਤਾਂ ਕਿ ਪੇਪਰ 'ਚ ਏਦਾਂ ਦਾ ਕੁਐਸਚਨ ਗਲਤ ਨਾ ਕਰੋ। ਇੱਕ ਚੀਜ਼ ਹੋਰ ਸੁਣ ਲਓ, ਇੱਕ ਚੀਜ਼ ਹੋਰ ਸੁਣਦੇ ਜਾਇਓ, ਬਈ ਇਹ ਵਾਲਾ ਆਫ ਦਾ ਟੂ ਇੱਥੇ ਪਿੱਛੇ ਵੀ ਆ ਸਕਦਾ ਹੈ, ਇਹ ਵਾਲਾ ਆਫ ਦਾ ਟੂ ਇੱਥੇ ਵੀ ਆ ਸਕਦਾ ਹੈ। ਆਫ ਦਾ ਟੂ ਬੁਆਇਜ਼, ਆਫ ਦਾ ਟੂ ਬੁਆਇਜ਼, ਰਾਹੁਲ ਰਾਹੁਲ ਇਜ਼ ਦਾ ਮੋਰ ਇੰਟੈਲੀਜੈਂਟ। ਧਿਆਨ ਦੇਖਿਓ, ਟੀਚਰ ਨੇ ਸਿਰਫ ਇਹ ਨਹੀਂ ਦੱਸਿਆ ਸੀ ਬਈ ਪਿੱਛੇ ਹੀ ਆਊਗਾ, ਠੀਕ ਹੈ, ਆਫ ਦਾ ਟੂ ਸੈਂਟੈਂਸ ਦੇ ਸ਼ੁਰੂ ਵਿੱਚ ਵੀ ਆ ਸਕਦਾ ਹੈ, ਧਿਆਨ ਰੱਖਣਾ ਹੈ ਤੁਸੀਂ। ਠੀਕ ਹੈ ਜੀ, ਅਗਰ ਇੱਥੇ ਕੱਲਾ ਆਫ ਦਾ ਟੂ ਹੁੰਦਾ ਤਾਂ ਵੀ ਮਸਲਾ ਓਕੇ ਸੀ, ਅਗਰ ਇੱਥੇ ਕੱਲਾ ਆਫ ਦਾ ਟੂ ਹੁੰਦਾ ਤਾਂ ਵੀ ਮਸਲਾ ਓਕੇ ਸੀ, ਮਸਲਾ ਓਕੇ ਸੀਗਾ। ਠੀਕ ਹੈ, ਜੇ ਬੋਇਲ ਦਿੱਤਾ ਤਾਂ ਵੀ ਠੀਕ ਹੈ, ਨਹੀਂ ਦਿੱਤਾ ਤਾਂ ਵੀ ਕੋਈ ਮਸਲਾ ਨਹੀਂ ਹੈ। ਰਾਹੁਲ ਇਜ਼ ਦਾ ਦੇ ਨਾਲ ਕਿਹੜੀ ਡਿਗਰੀ ਲਗਾਤੀ? ਅਸੀਂ ਦੂਜੀ ਡਿਗਰੀ ਲਗਾਤੀ, ਸੈਕਿੰਡ ਡਿਗਰੀ ਲਗਾ। ਕਨਸੈਪਟ ਕਲੀਅਰ? ਕਨਸੈਪਟ ਕਲੀਅਰ, ਚਲੀਏ ਜੀ ਅੱਗੇ। ओके है, समझ आ गया तो फटाफट दसो मैम कि बिल्कुल ओके, सानू एक कंसेप्ट समझ आ गया है। असि हुण इस कंसेप्ट च ए नहीं है कि द दिखदिया ही चक्के तीजी डिग्री उत्थे फिल कर आओ, प्लीज एदा दा कुछ गलती नहीं करनी, बहुत आंदा है पेपर च, गोल्डन रूल है, इनू लिख लो भाई, गोल्डन रूल है पूरी इंग्लिश ग्रामर का। ठीक है, ते जे तुसीं चाहुंदे हो इंग्लिश ग्रामर दे सारे गोल्डन रूल्स प्रिपेयर करना, 150 गोल्डन रूल्स अपनी बुक स्टार्ट कर सकते हो। ਹੁਣ ਮੇਰੇ ਕੋਲ ਇੱਥੇ, ਮੈਨੂੰ ਲੱਗਦਾ ਨਹੀਂ ਕਿ ਅਵੇਲੇਬਲ ਹੈ, ਮੈਂ ਦੇਖਦੀ ਹਾਂ ਤੁਸੀਂ ਅੰਦਰ ਆਂਸਰ ਸੋਚੋ, ਲੈਟ ਮੀ ਚੈੱਕ ਕੀ ਬੁੱਕ ਅਵੇਲੇਬਲ ਹੈ ਸਟੂਡੀਓ 'ਚ ਕਿ ਨਹੀਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਗੋਲਡਨ ਰੂਲਸ ਕਰਨਾ, ਪੜ੍ਹਨਾ ਚਾਹੁੰਦੇ ਹੋ ਐਗਜ਼ਾਮਪਲਸ ਦੇ ਨਾਲ ਤੇ ਬਹੁਤ ਸਾਰਾ ਪੰਜਾਬ ਲੈਵਲ ਦਾ ਕੰਟੈਂਟ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਬੁੱਕ ਤੋਂ ਕਰ ਸਕਦੇ ਹੋ, ਬਹੁਤ ਹੀ ਰੀਜ਼ਨੇਬਲ, ਬਹੁਤ ਸਸਤੀ ਬੁੱਕ ਹੈ, ਸਿਰਫ ਪੰਜਾਬ ਦੇ ਸਟੂਡੈਂਟਸ ਲਈ ਸਪੈਸ਼ਲ ਬਣਾਈ ਹੈ। ਠੀਕ ਹੈ ਜੀ, ਇਹ ਨਹੀਂ ਹੈ ਕਿ ਕੋਈ ਬਹੁਤ ਮਹਿੰਗੀ ਬੁੱਕ ਹੈ ਜਿਹਨੂੰ ਲੈ ਕੇ ਆਪਾਂ ਰੱਖਦੇ ਜਾਵਾਂਗੇ, ਜਿਵੇਂ ਬੈਂਕਿੰਗ ਦੇ ਬੁੱਕਸ ਲੈ ਕੇ ਰੱਖਦੇ ਆ। ਪ੍ਰਾਈਸ ਕਿੰਨਾ ਹੈ? 239 ਦੀ ਬੁੱਕ ਹੈ, ਡਿਲੀਵਰੀ ਬਿਲਕੁਲ ਫ੍ਰੀ ਹੈ, ਕਦੇ ਬੈਠਿਆਂ ਨੂੰ ਤੁਹਾਨੂੰ ਮਿਲ ਜੂਗੀ। ਜੇ ਪੜ੍ਹ ਲੋਗੇ ਬਈ, ਥੋੜੀ ਬਹੁਤ ਇੰਗਲਿਸ਼ ਨਾਲ ਬਣਦੀ ਹੈ, ਚੀਜ਼ਾਂ ਸਮਝ ਆਉਂਦੀਆਂ ਤਾਂ ਬੇਫਿਕਰ ਹੋ ਕੇ ਇਹਨੂੰ ਸ਼ੁਰੂ ਕਰ ਲਓ। 15 ਕੁ ਦਿਨ 'ਚ ਵਧੀਆ ਤਰੀਕੇ ਨਾਲ ਬੁੱਕ ਇਹ ਖਤਮ ਕਰ ਲੈਂਦੇ ਬੱਚੇ, ਜਿਹੜੇ ਟਾਈਮ ਦੇ ਰਹੇ ਹਨ, ਕਈ ਤਾਂ ਦੋ ਦੋ ਵਾਰੀ ਨਿਪਟਾ ਵੀ ਚੁੱਕੇ ਹੈ। ਕਲੀਅਰ? ਚਲੋ ਜੀ ਕਰੋ। ਲਓ ਜੀ, ਇਹ ਹੈ ਆਪਣੀ ਬੁੱਕ,
ਜਿਹੜੀ ਕਿ ਬਹੁਤ ਜ਼ਿਆਦਾ ਮਿਹਨਤ ਨਾਲ ਬਣਾਈ ਹੈ, ਤੁਹਾਡੇ ਲਈ ਬਣਾਈ ਹੈ। ਇਹਨੂੰ ਬਣਾ ਕੇ ਰੱਖਣ ਦਾ ਇਹ ਪਰਪਸ ਨਹੀਂ ਹੈ ਕਿ ਸਮਝ ਰਹੇ ਹੋ ਕਿ ਇਹਦੇ 'ਚ ਕੁਛ ਆਪਾਂ ਕਮਾਉਣਾ ਕਰਨਾ ਹੈ। ਡਿਲੀਵਰੀ ਆਪਣੇ ਐਂਡ ਤੋਂ ਲੱਗ ਜਾਂਦੀ ਹੈ ਇਸਦੀ, ਜਿਹਦੇ 'ਚ ਸ਼ਾਇਦ 40 ਤੋਂ 60 ਰੁਪਏ ਵੀ, 70 ਰੁਪਏ ਵੀ ਡਿਲੀਵਰੀ ਲੱਗ ਜਾਂਦੀ ਹੈ ਆਪਾਂ ਨੂੰ, ਆਪਾਂ ਆਪਣੇ ਕੋਲੋਂ ਪੇ ਕਰਦੇ ਹਾਂ। ਇਹਦਾ ਮਕਸਦ ਸਿਰਫ ਇਹ ਹੈ ਕਿ ਇਹਦੇ 'ਚ ਉਹ ਕੰਟੈਂਟ ਪਾਇਆ ਮੈਂ ਬਹੁਤ ਜ਼ਿਆਦਾ ਮਿਹਨਤ ਲਗਾ ਕੇ 3-4 ਮਹੀਨਿਆਂ ਦੀ, ਕਿ ਬੱਚੇ ਤੰਗ ਹੋ ਰਹੇ ਆ ਕਿ ਬੈਂਕਿੰਗ ਦੇ ਬੁੱਕਸ ਚੱਕ ਕੇ ਪ੍ਰੈਕਟਿਸ ਕਰਨ ਲੱਗ ਪੈਂਦੇ ਆ, ਉੱਥੇ ਜਾ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਕਲੀਅਰ? ਤਾਂ ਇਹ ਬੁੱਕ ਤੁਸੀਂ ਆਪਣੀ ਸਟਾਰਟ ਕਰ ਸਕਦੇ ਹੋ ਜੇ ਤੁਹਾਨੂੰ ਲੱਗਦਾ ਵੀ ਹਜੇ ਕਿਤੇ ਇੰਗਲਿਸ਼ 'ਚ ਕਮੀ ਕੁਛ ਛੱਡੀ ਹੋਈ ਹੈ। ਆ ਜਾਓ ਬਈ ਨੈਕਸਟ ਰੂਲ ਦੇ, ਠੀਕ ਹੈ। ਸ਼ੀ ਇਜ਼ ਦਾ ਬੈਸਟ ਐਂਡ ਡੈਸ਼ ਗਰਲ ਇਨ ਦਾ ਕਲਾਸ। ਹੁਣ ਬਈ ਤੁਹਾਨੂੰ ਪਤਾ ਹੈ ਵੀ ਇੱਥੇ ਪੂਰੀ ਕਲਾਸ ਨਾਲ ਇੱਕ ਦਾ ਕੰਪੈਰੀਜ਼ਨ ਕੀਤਾ, ਕਿਹੜੀ ਡਿਗਰੀ ਲੱਗ ਗਈ? 3rd ਡਿਗਰੀ ਲੱਗ ਗਈ। ਕਲੀਅਰ? ਠੀਕ ਹੈ ਜੀ, ਕਿਹੜੀ ਡਿਗਰੀ ਲੱਗ ਗਈ? 3rd ਡਿਗਰੀ ਲੱਗ ਗਈ। ਹੁਣ ਕੁਝ ਸਟੂਡੈਂਟਸ ਆਨਸਰ ਬੀ ਦੇ ਰਹੇ ਹੈ, ਕੁਝ ਸਟੂਡੈਂਟਸ ਆਨਸਰ ਏ ਦੇ ਰਹੇ ਹੈ, ਏ ਦੇ ਰਹੇ, ਕੁਝ ਸਟੂਡੈਂਟ ਆਨਸਰ ਡੀ ਦੇ ਰਹੇ ਨੇ। ਧਿਆਨ ਨਾਲ ਦੇਖੋ ਗਾਇਜ਼, ਅਸੀਂ ਗੱਲ ਕਰ ਰਹੇ ਹਾਂ ਤੇ ਇੱਕ ਦਾ ਕੰਪੈਰੀਜ਼ਨ ਅਸੀਂ ਜ਼ਿਆਦਾ ਨਾਲ ਗੱਲ ਕਰ ਰਹੇ ਹਾਂ। ਕਲੀਅਰ? ਇੱਕ ਦਾ ਕੰਪੈਰੀਜ਼ਨ ਅਸੀਂ ਸਾਰਿਆਂ ਨਾਲ ਕਰਦੇ ਹਾਂ ਤਾਂ ਡਿਗਰੀ ਕਿਹੜੀ ਲਗਾਉਂਦੇ ਹਾਂ ਅਸੀਂ? 3rd। ਹੁਣ ਇੱਕ ਗੱਲ ਸੁਣੋ, ਠੀਕ ਹੈ। ਅਗਰ ਮੈਂ ਇੱਥੇ ਲਿਖਾਂ ਰਾਮ ਇਜ਼ ਅ ਗੁੱਡ ਐਂਡ ਹਾਰਡ ਵਰਕਿੰਗ ਫਾਰਮਰ, ਬਈ ਜਦੋਂ ਅਸੀਂ ਕੰਬੀਨੇਸ਼ਨ ਕਰਦੇ ਹਾਂ, ਜਦੋਂ ਅਸੀਂ ਜੋੜਦੇ ਹਾਂ ਪਹਿਲੀ ਡਿਗਰੀ ਦੇ ਨਾਲ ਪਹਿਲੀ ਡਿਗਰੀ, ਦੂਜੀ ਡਿਗਰੀ ਦੇ ਨਾਲ ਹਮੇਸ਼ਾ ਦੂਜੀ ਡਿਗਰੀ, ਤੇ 3rd ਡਿਗਰੀ ਦੇ ਨਾਲ ਹਮੇਸ਼ਾ ਅਸੀਂ ਕਿਹੜੀ ਡਿਗਰੀ ਜੋੜਾਂਗੇ? 3rd ਡਿਗਰੀ ਜੋੜਾਂਗੇ। ਜਿਹੜੇ ਹੁਣ ਆ ਪਹਿਲੀ ਡਿਗਰੀ ਕਹਿ ਰਹੇ ਹੋ, ਕਮ ਲਿਓ, ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਸੈਂਟੈਂਸ 'ਚ ਤੁਸੀਂ ਇੱਕ ਪਰਸਨ ਬਾਰੇ ਹੀ ਗੱਲ ਕਰਨੀ ਹੈ, ਉਹਦਾ ਕੰਪੈਰੀਜ਼ਨ ਜ਼ਿਆਦਾ ਨਾਲ ਕਰੀ ਜਾਂਦੇ ਹੋ, ਤਾਂ ਤੁਸੀਂ ਪਹਿਲੀ ਇੱਥੇ ਤਾਂ ਲਾਤੀ 3rd ਡਿਗਰੀ, ਇੱਥੇ ਪਹਿਲੀ ਡਿਗਰੀ ਲਾਤੀ, ਜਾਂ ਦੂਜੀ ਕਿਵੇਂ ਲੱਗ ਜੂਗੀ? ਲੱਗ ਹੀ ਨਹੀਂ ਸਕਦੀ। ਅਗਲਾ ਰੂਲ ਕੀ ਹੈ? ਅਗਲਾ ਰੂਲ ਕਹਿੰਦਾ ਹੈ ਜਦੋਂ ਅਸੀਂ ਇੱਕ ਇਨਸਾਨ ਦੀਆਂ 2 ਕੁਆਲਿਟੀਜ਼ ਬਾਰੇ ਦੱਸਤਾ, 3rd ਡਿਗਰੀ ਲਾਤੀ, ਵਾਰੀ ਵਾਰੀ ਦ ਨਹੀਂ ਲਗਾਉਣਾ, ਵਾਰੀ ਵਾਰੀ ਦ ਨਹੀਂ ਲਗਾਉਣਾ, ਇੱਕ ਵਾਰੀ ਇੱਥੇ ਦ ਲਗਾ ਦੋ, ਉਸ ਤੋਂ ਬਾਅਦ ਚੁੱਪ ਕਰਕੇ 3rd ਡਿਗਰੀ ਇੱਥੇ ਫਿੱਟ ਕਰ ਦੋ। ਕਲੀਅਰ? ਅਗਰ ਤੁਹਾਨੂੰ ਪੇਪਰ 'ਚ ਕੁਸ਼ਚਨ ਏਦਾਂ ਆ ਗਿਆ, ਅਗਰ ਤੁਹਾਨੂੰ ਪੇਪਰ 'ਚ ਏਦਾਂ ਕੁਸ਼ਚਨ ਆ ਗਿਆ, ਸ਼ੀ ਇਜ਼ ਦਾ ਬੈਸਟ ਐਂਡ ਦ ਵਾਈਜ਼ੈਸਟ, ਤਾਂ ਸ਼ਰੇ ਆਮ ਤੁਹਾਡਾ ਕੁਸ਼ਚਨ ਗਲਤ ਹੈ। ਅਗਰ ਤੁਹਾਨੂੰ ਪੇਪਰ 'ਚ ਏਦਾਂ ਆ ਗਿਆ ਸ਼ੀ ਇਜ਼ ਦਾ ਬੈਸਟ ਐਂਡ ਦ ਵਾਈਜ਼ੈਸਟ ਗਰਲ ਇਨ ਦਾ ਕਲਾਸ, ਤਾਂ ਪੇਪਰ 'ਚ ਤੁਹਾਡਾ ਕੁਸ਼ਚਨ ਜਮਾ ਗਲਤ ਹੈ। ਪਹਿਚਾਨ ਲਿਓ, ਇੱਕ ਵਾਰੀ ਦ ਲਗਾ ਕੇ ਉਦੋਂ ਬਾਅਦ 3rd ਡਿਗਰੀ ਲਗਾ ਦੋ, ਠੀਕ ਹੈ। ਸੋਚਣ ਦੀ ਜ਼ਰੂਰਤ ਨਹੀਂ ਹੈ। ਕਲੀਅਰ? ਚਲੋ ਜੀ, ਓਕੇ ਹੈ ਗਾਇਸ। ਇਸ ਬੁੱਕ ਦੇ ਅੰਦਰ 150-150 ਗੋਲਡਨ ਰੂਲਸ ਨੇ, ਤੇ ਬਹੁਤ ਸਾਰਾ ਪ੍ਰੈਕਟਿਸ ਦਾ ਕੰਟੈਂਟ ਹੈ, ਫਿਲਿੰਗ ਦੀ ਬਲੈਂਕਸ, ਚੂਜ਼ ਦਾ ਕਰੈਕਟ ਸੈਂਟੈਂਸ, ਐਰਰ ਹੈ, ਪੰਜਾਬ ਦੇ ਲੈਵਲ ਦੇ ਪੇਪਰਾਂ ਦੇ। ਵਕੈਬ ਨਹੀਂ ਹੈ, ਵਕੈਬ ਨਹੀਂ ਹੈ, ਵਕੈਬ ਤਾਂ ਉਹੀ ਗੱਲ ਹੋ ਗਈ, ਭਰੀਆਂ ਪਈਆਂ ਬੁੱਕਸ ਬਾਜ਼ਾਰ 'ਚ ਵਕੈਬ ਦੀਆਂ, ਪੀਡੀਐਫ ਨੋਟਸ ਇੰਨੇ ਮਿਲੇ ਹੋਣਗੇ ਤੁਹਾਨੂੰ, ਪਤਾ ਨਹੀਂ ਕਿੱਥੋਂ ਕਿੱਥੋਂ ਮਿਲੋਗੇ, ਪੜ੍ਹ ਲਓ, ਕੋਈ ਫਾਇਦਾ ਨਹੀਂ। ਵਕੈਬ ਕਰਨੀ ਹੈ ਤਾਂ ਉਸ ਤਰੀਕੇ ਨਾਲ ਕਰੋ, ਸ਼ਾਰਟਕਟ ਲਗਾ ਕੇ। ਆਪਾਂ ਚੈਨਲ ਤੇ ਵਕੈਬ ਦੀ ਇੱਕ ਕਲਾਸ ਲਾਈ ਸੀ ਜਿਹੜੀ ਕਿ ਤੁਸੀਂ ਸੁਪਰ ਡੁਪਰ ਹਿੱਟ ਕਰਤੀ, ਇੰਨੀ ਜ਼ਿਆਦਾ ਪਸੰਦ ਕਰਦੀ। ਕਲੀਅਰ? ਠੀਕ ਹੈ, ਚਲੋ ਅਗਲੇ ਕੁਸ਼ਚਨ ਤੇ। ਅਗਲੇ ਕੁਸ਼ਚਨ ਮੈਨੂੰ ਤੁਹਾਨੂੰ ਨਾ ਪੰਜਾਬੀ ਦੇ ਤਰੀਕੇ ਨਾਲ ਕਰਾਂਗੇ, ਠੀਕ ਹੈ। ਮੈਂ ਇੱਥੇ ਕਹਿਤਾ ਜੀ ਉਹ ਓਨੀ ਸੋਹਣੀ ਹੈ, ਸੈਂਟੈਂਸ ਨੂੰ ਤੁਸੀਂ ਇੰਗਲਿਸ਼ ਚ ਟ੍ਰਾਂਸਲੇਟ ਕਰੋ, ਠੀਕ ਹੈ। ਇਸ ਸੈਂਟੈਂਸ ਨੂੰ ਇੰਗਲਿਸ਼ ਵਿੱਚ ਟ੍ਰਾਂਸਲੇਟ ਕਰੋ, ਬਹੁਤ ਮਜ਼ੇ ਆਣਗੇ, ਬਹੁਤ ਵਧੀਆ ਤਰੀਕੇ ਨਾਲ ਚੀਜ਼ਾਂ ਸਮਝ ਆਉਣਗੀਆਂ। ਚਲੋ
थैंक यू संजय कुमार। धीरज, डिस्क्रिप्टिव सब्जेक्टिव आड्डे तो करना पोगा बेटा, डिस्क्रिप्टिव पेपर की तैयारी आड्डे तो करनी पोगी। बहुत कुछ आंदा है, बहुत कुछ पूछा जाता है। बाकी तुसी कोई भी डाउट है, कोई भी प्रॉब्लम है इंग्लिश लिए, तो इस नंबर पे व्हाट्सएप या कॉल कर सकते हो। ठीक है, चलो भाई। जो असि मान लो आ वाली सेंटेंस बनाती, गीता इज मोर ब्यूटीफुल दैन सीता। गीता इज मोर ब्यूटीफुल दैन सीता। गीता सीता नालो सोहनी है। असि कंपेरिजन करता दो दा, असि कंपेरिजन करता दो दा। ओके ठीक है भाई। हुण जेड़ा ए वाला सेंटेंस है, ए होर तरीके दा सेंटेंस है। असि इत्थे सीधा नहीं कहा भी गीता सीता नालो सोहनी है, असि इत्थे कह रहे हां गीता ओनी सोहनी नहीं है जिन्नी की सीता सोहनी है। राइट, तो भाई इस लई सानू की करना होगा, एक हुंदा है साडे कोल एज एज, एक हुंदा है साडे कोल एज एज, एक हुंदा है सो एज। जदों असी पॉजिटिव कंपैरिजन करना चाहते हाँ, जदों असी पॉजिटिव कंपैरिजन करना चाहते हाँ, तो पॉजिटिव कंपैरिजन लई की यूज किया जाता है, एज एज यूज किया जाता है। क्लियर। नैगेटिव कंपैरिजन लई असी की यूज करते हाँ, सो एज यूज करते हाँ। नैगेटिव कंपैरिजन लई असी सो एज यूज करते हाँ। हुण एक सेंटेंस देखो, एक एग्जाम्पल देखो। अगर मैं कहता इतने एग्जाम्पल देखो, मैं क्या ओ ओनी को सोनी है जिन्नी को ओना दे मदर ने, शी इज एज ब्यूटीफुल, तो केड़ा कॉम्बो लगाओगे असी? असी लगावांगे एज एज दा कॉम्बो। असी कहता ए वाला मार्कर ओना सो वधिया है जिन्ना की ओ वाला मार्कर। असी क्या दोनों ए मार्कर भी वधिया, ओ भी वधिया, ए ओना को वधिया जिन्ना को ओ वाला वधिया। राइट, तो असी केड़ा कॉम्बो लगावांगे? एज एज दा कॉम्बो लगावांगे। केड़ा कॉम्बो लगावांगे? एज एज दा कॉम्बो। ठीक है, हुण मैं क्या जी, शी इज एज ब्यूटीफुल एज हर मदर इज, मतलब की होया, मतलब की होया सेंटेंस दा, ओ ओनी को सोनी है जिन्नी को ओना दे मदर सोने ने, ओ ओनी को सोनी है जिन्नी को ओंदी मम्मी सोनी है। क्लियर। हुण अगला सेंटेंस देखो, मैं इत्थे लिखता जी शी इज नॉट सो ब्यूटीफुल, शी इज नॉट सो ब्यूटीफुल एज हर मदर इज। भाई हुण इस सेंटेंस दा मीनिंग की है मुंडे, फटाफट दसो। सारे मुंडे फटाफट दसंगे इस क्लास दे, सारे दे सारे मोगे हुने दे हुने दसंगे भी इस सेंटेंस दा मीनिंग की। हुण दसो, मम्मी ज्यादा सोहनी है कि कुड़ी ज्यादा सोहनी है? हुंदे ना कई वारी कुड़ी देखन चले गए, ठीक है, कुड़ी देखन चले गए, कुड़ी नहीं उन्नी सोहनी, कुड़ी दी मम्मी वाली सोहनी है, फिर गलबात कैंसल हो जाती, बस की होना की हुंदा है, या अगला कॉम्प्रोमाइज कर ले, चल कोई ना फिर। हरप्रीत मान कह रहे उनकी माता ज्यादा सोहने ने। इस सेंटेंस का मतलब होया मम्मी ज्यादा सोहनी है कुड़ी नालों। क्लियर, कहते मम्मी सोहनी है। हाँ, सी तो उन्नी सोहनी नहीं है जिन्नी को उनकी मम्मी, कुड़ी घट सोहनी है, मतलब होया कुड़ी घट सोहनी। ठीक है, जदों असी कहना चाहते हैं भी ये चीज ओनी वधिया है जिनी की ओ वाली, केड़ा कॉम्बो यूज करते हैं असी? एज एज दा कॉम्बो यूज करते हाँ। जदों असी कहने भी ए वाली चीज ओनी वधिया नहीं है जिनी की ओ वाली वधिया है, तो फिर असी किस चीज का कॉम्बो यूज करते हैं? असी कॉम्बो यूज करते हैं सो एज दा। दोनों रूल क्लियर, रूल नंबर वन, रूल नंबर टू क्लियर। हुण एक रूल होर सुन लो ध्यान नाल, जिथे गलती कर सकते हो, ठीक है, जिथे गलती कर सकते हो। चलो ओके जी, अगले रूल की है, चाहे तुसी लगा लो जी, चाहे तुसी एज एज दा कॉम्बो लगा लो, पॉजिटिव कंपैरिजन कर लो, चाहे तुसी नेगेटिव कंपैरिजन कर लो, इन्दे विच जेडी डिग्री आऊगी ओ हमेशा पहली डिग्री लगानी है। भाई इत्थे किते भी इत्थे तुसी इन्दी जगह ते इत्थे मोर ब्यूटीफुल चक के ना ला दियो, क्योंकि ऑलरेडी असी कंपैरिजन करन वास्ते असी एज एज अते सो एज यूज कर रहे हां। इथे चक के कोई मोस्ट ब्यूटीफुल ना लग्या होवे किते, इस चीज का पेपर च ध्यान रखना है, ए भी गलत हो जू, ए भी गलत हो, मोर मोस्ट नहीं आ सकते, हमेशा केड़ी डिग्री आऊगी, एज एज दे अंदर भी पहली डिग्री आऊगी, सो एज दे विच भी हमेशा पहली डिग्री आऊगी। तीनों रूल्स क्लियर, तीनों रूल्स क्लियर है जी।
ओके चलो डन। चलिए अगले क्वेश्चन पे, कंसेप्ट क्लियर? ठीक है, स्क्रीनशॉट ले लो भाई, स्क्रीनशॉट ले लो तो समझने की कोशिश करो भी आज तुहानू केड़े कंसेप्ट समझाए हैं हुणे आपां, केड़ियां चीजां आपां चंगी तरह क्लियर कीतियां है। एक चीज होर सुनते चलियो नाल नाल, अगला हुण एक रूल है आपां जिहड़ा मैं तुहानू दस्सिया सी कि पूरी इंग्लिश ग्रामर च दो ऐदां दे रूल है जिथे असी द दे नाल कई डिग्री लगानी सीखी, सेकंड डिग्री लगानी सीखी, कई डिग्री लगानी सीखी, दूजी डिग्री लगानी सीखी, ठीक है। और गाइस अगर तुसी किसी भी कारण करके इंग्लिश छड़ चुके हो, बहुत ज्यादा स्टूडेंट सर नू कॉल करके फिर मेनू कॉल करते होंगे ने, सर उन्होंने दसते रहते हैं भी कल्ली इंग्लिश जे स्टार्ट करना चाहते हो, कल्ली इंग्लिश छड़ रखी है, डेली दे 2 घंटे, 1.5 तो 2 घंटे इंग्लिश नू दे सकते हो, ग्रामर अते वकैब करना चाहते हो, बेस्ट तरीके नाल बेस्ट एग्जाम च स्कोर करना चाहते हो, तो कल्ली इंग्लिश का बैच अपना शुरू होया होया है। 27 तरीक तो अपना बैच शुरू हो गया सी, पहला टॉपिक हो गया, दूजा चल रहा है, रिकॉर्डेड बैच होंगे अपने, सारे बैच रिकॉर्डेड होंगे, डेली का तो 2 घंटे का काम दिने हैं इस, जे तुम टाइम कढ़ सकते हो, चाहते हो भी 100% असी ग्रामर कैब दोनों 12 चो 10 11 नंबर चाहते हाँ, तो बई आने वाले 30 35 दिन वधिया 2 घंटे इन्हें च दे जोगे, तो बई इंग्लिश का टेंशन लैन की फिर तुम्हें लोड़ नहीं। एक चीज होर सुन लो बई, कल्ली इंग्लिश लई जिहड़ा ऐप बैच होएगा, जे तुसी बिल्कुल 0 तो लैके पेपर तक तैयारी करना चाहते हो, तो बई कल्ली इंग्लिश का बैच जिहड़ा सोनिया अरोड़ा ऐप ते मिलूगा तुहानू, ए वाली एप्लीकेशन ते मिलूगा। बार बार बलजिंदर सानू इस चीज पिछे रिक्वेस्ट है, ना कॉल करया करो, उन्होंने बहुत सारी कॉल्स आंदी है यार, उन्होंने को तो वैसे ही बहुत कॉल्स आंदी है, वो फिर स्टूडेंट नु नंबर दिंदे है मेरा, फिर स्टूडेंट मेनू फोन मारते हैं, फिर मेरे नाल गल करते हैं, फिर जाके बैच स्टार्ट करते हैं। सो अगर तुहाडी इंग्लिश दे रिलेटेड कोई भी प्रॉब्लम है, कुछ भी तुसी नहीं अफोर्ड करते, तुसी यूट्यूब तो पढ़ना चाहते, तुहाडे कोल कुछ भी हेल्प दी किसी तरीके दा चाहिए है, तो तुसी मेनू इस नंबर ते व्हाट्सएप या कॉल कर सकते हो डायरेक्ट, ठीक है जी। टेंशन लैन की लोड़ नहीं है, इंग्लिश का हल भी पॉसिबल है, इंग्लिश का हल 100% पॉसिबल है, डरन की जरूरत नहीं है, इन्ना जरूर है कि बेस्ट कंटेंट मिलेगा बस, जे कहता बेस्ट का मतलब बेस्ट कंटेंट मिलेगा। इसका प्राइस आ नहीं चल रहा, 1 साल की वैलिडिटी वाले बैच है, इनका प्राइस ए नहीं चल रहा, 899 नहीं है, इन्हें ते 15% का ऑफ हजे भी लग्या होया है, होली ते आपा लगवाया सी तां हजे भी लग्या होया है, 700 कुछ का करके पै रहा है इनका बैच का प्राइस है, 1 साल की वैलिडिटी, ग्रामर वोकैब पीडीएफ नोट्स एमसीक्यू टेस्ट इंक्लूड होंगे इसके अंदर, ठीक है जी। ये हम बार बार प्लीज इन्हें वास्ते तुसी कॉल ना करो। चलो आज जी नेक्स्ट रूल से चलते हाँ, अगर मैं गल कीता देखो जी इकला रूल की कहते हाँ, चलो हुण मेरे को एक सेंटेंस है, ठीक है, इनू ध्यान सोल्व करांगे असी, बहुत ही ध्यान सोल्व करो, पेपर च एक क्वेश्चन तुहानू एदां ही आंदा है, इस तरीके नाल ही आऊगा, ठीक है। हुण तुहानू इत्थे कहता जी, चलो बी नंबर तुहानू दस्सिया सी पहली डिग्री का कॉम्बो पहली डिग्री दे नाल ही हुंदा है, दूजी डिग्री का कॉम्बो दूजी दे नाल ही हुंदा है, ते तीजी डिग्री का कॉम्बो तीजी नाल ही हुंदा है, डी मतलब नन ऑफ दीस। चलो जी आंसर चूज करो, फिर आप इसका रूल समझांगे, ध्यान ना औखा नहीं है, बहुत ही इंटरेस्टिंग बहुत ही इजी रूल है, इस सेंटेंस का मतलब की होया। रमनदीप 10 मिनट वाली वकैब की क्लास बहुत जल्दी आएगी, क्लियर, 10 मिनट वाली वकैब की क्लास बहुत जल्दी मिल जाएगी तुहानू अपनी दूसरे वाले चैनल के ऊपर, ठीक है। चलो भाई करो, थैंक यू सो मच ज्योति संधू, वकैब याद होने लगी, चलो इंग्लिश का क्लास तुहानू बहुत जल्दी सारा प्लान करके दस्या जाऊगा भी कदों कदों इंग्लिश की क्लास होया करेगी इस चैनल के उपर, ते कदों कदों दूसरे चैनल ते इंग्लिश विद सोनिया अरोड़ा उत्ते क्लास होया करेगी, ठीक है, बेफिक्र होके रहो, इंग्लिश पढ़ांगे तो वधिया स्कोर करांगे। चलो अगर मैं गल करां गाइस, तुसी देखो जदों किसी चीज की पैरलर ग्रोथ हो रही है, दो चीजा बराबर उपर जा रही है ग्रोथ हो रही है, दो या फिर दो चीजा दो कंडीशन बराबर डाउनफॉल आ रहे हैं, जदों असी कह दिए भी किसी चीज का बराबर दो चीजा की ग्रोथ हो रही है, बराबर उनका डाउनफॉल हो रहा है, या एक चीज की ग्रोथ हो रही है दूजे का डाउनफॉल हो रहा है, तो भाई सानू हमेशा उस केस च की करना पड़ेगा, हमेशा
ਦ ਦੇ ਨਾਲ ਕਿਹੜੀ ਡਿਗਰੀ ਲਗਾਉਣੀ ਪਊਗੀ ਸਾਨੂੰ? ਹਮੇਸ਼ਾ ਸੈਕਿੰਡ ਡਿਗਰੀ ਲਗਾਉਣੀ ਪਊਗੀ। ਆਂਸਰ ਕੀ ਆਊਗਾ? ਦ ਹਾਇਰ ਵੀ ਗੋ, ਜਿੰਨਾ ਅਸੀਂ ਉਚਾਈ ਤੇ ਜਾਂਦੇ ਹਾਂ ਓਨਾ ਅਸੀਂ ਠੰਡਾ ਫੀਲ ਕਰਦੇ ਹਾਂ। ਦ ਹਾਇਰ ਵੀ ਗੋ ਦ ਕੂਲਰ ਵੀ ਫੀਲ, ਜਿੰਨਾ ਉਚਾਈ ਤੇ ਅਸੀਂ ਜਾਂਦੇ ਹਾਂ ਓਨਾ ਅਸੀਂ ਠੰਡਾ ਫੀਲ ਕਰਦੇ ਹਾਂ, ਓਨੀ ਜ਼ਿਆਦਾ ਸਾਨੂੰ ਠੰਡ ਲੱਗਦੀ ਹੈ। ਤਾਂ ਦ ਦੇ ਨਾਲ ਇਹਦਾ ਇਹਦਾ ਸੈਂਟੈਂਸ ਦਾ ਸਟਰਕਚਰ ਦੇਖ ਲਓ, ਪੇਪਰ ਚ ਕਿਵੇਂ ਬਣ ਸਕਦਾ ਹੈ ਦੇਖੋ ਜੀ। ਅਸੀਂ ਕਿਵੇਂ ਕਰਨਾ ਹੋਊਗਾ, ਇਸ ਸੈਂਟੈਂਸ ਦਾ ਸਟਰਕਚਰ ਕੀ ਹੋਊਗਾ ਦੇਖੋ ਜੀ। ਜਦੋਂ ਅਸੀਂ ਗੱਲ ਕਰਤੀ ਦ, ਠੀਕ ਹੈ, ਰੂਲ ਦੇਖ ਲਓ, ਸਟਰਕਚਰ ਦੇਖੋ ਸੈਂਟੈਂਸ ਦਾ, ਦ ਪਲੱਸ ਸੈਕਿੰਡ ਡਿਗਰੀ, ਦ ਪਲੱਸ ਸੈਕਿੰਡ ਡਿਗਰੀ ਪਲੱਸ ਸਬਜੈਕਟ, ਪਲੱਸ ਸਬਜੈਕਟ। ਸਬਜੈਕਟ ਵਿੱਚ ਕੀ ਹੋ ਸਕਦਾ ਹੈ? ਸਬਜੈਕਟਿਡ ਨਾਉਨ ਜਾਂ ਪ੍ਰਨਾਉਨ ਕੋਈ ਵੀ ਹੋ ਸਕਦਾ ਹੈ, ਠੀਕ ਹੈ ਜੀ। ਦ ਹਾਇਰ ਵੀ ਗੋ ਪਲੱਸ ਗੋ, ਕਲੀਅਰ? ਫਿਰ ਆਊਗਾ ਕੋਮਾ, ਅਗਲਾ ਸੈਂਟੈਂਸ ਸਾਡਾ ਫਿਰ ਦੁਬਾਰਾ ਸ਼ੁਰੂ ਹੋਊਗਾ, ਦ ਪਲੱਸ ਸੈਕਿੰਡ ਡਿਗਰੀ, ਸੈਕਿੰਡ ਡਿਗਰੀ। ਫਿਰ ਆਊਗਾ ਸਾਡੇ ਕੋਲ ਸਬਜੈਕਟ, ਅਤੇ ਫਿਰ ਆਊਗਾ ਸਾਡੇ ਕੋਲ ਦੁਬਾਰਾ ਵਰਬ ਆਊਗੀ। ਜਦੋਂ ਤੁਹਾਡੇ ਸੈਂਟੈਂਸ ਦਾ ਸਟਰਕਚਰ ਇਹ ਵਾਲਾ ਰਹੂਗਾ ਕਿ ਦੋ ਚੀਜ਼ਾਂ ਦੀ ਪੈਰਲਲ ਗ੍ਰੋਥ ਹੋ ਰਹੀ ਹੈ, ਦੋ ਚੀਜ਼ਾਂ ਦੀ ਬਰਾਬਰ ਡਾਊਨਫਾਲ ਹੋ ਰਿਹਾ ਹੈ, ਸੈਂਟੈਂਸ ਤੁਹਾਡਾ ਏਦਾਂ ਦਿਖੂਗਾ। ਦ ਤੋਂ ਸ਼ੁਰੂ ਹੋਊਗਾ, ਫਿਰ ਦੂਜੀ ਡਿਗਰੀ ਆਊਗੀ, ਫਿਰ ਇੱਥੇ ਕੋਈ ਵੀ ਸਬਜੈਕਟ ਆਊਗਾ, ਕਲੀਅਰ? ਠੀਕ ਹੈ ਜੀ। ਇੱਥੇ ਨਾਊਨ ਅਤੇ ਪ੍ਰਨਾਊਨ ਕੋਈ ਵੀ ਆ ਸਕਦਾ ਹੈ, ਨਾਮ ਜਾਂ ਪੜਨਾਮ ਕੋਈ ਵੀ ਆ ਸਕਦਾ ਹੈ, ਕਲੀਅਰ? ਉਦੋਂ ਬਾਅਦ ਵਰਬ, ਖਾਣਾ ਪੀਣਾ ਸੋਣਾ। ਉਦੋਂ ਬਾਅਦ ਇੱਥੇ ਤੁਹਾਡੇ ਕੋਲ ਫਿਰ ਦੁਬਾਰਾ ਕੋਮਾ ਆਏਗਾ, ਦ ਆਏਗਾ, ਫਿਰ ਉਦੋਂ ਬਾਅਦ ਆਹੀ ਸੇਮ ਸੈਂਟੈਂਸ ਦੁਬਾਰਾ। ਉਸ ਕੇਸ ਚ ਤੁਸੀਂ ਦ ਦੇ ਨਾਲ ਹਮੇਸ਼ਾ ਕਿਹੜੀ ਡਿਗਰੀ ਲਗਾਓਗੇ? ਦ ਦੇ ਨਾਲ ਹਮੇਸ਼ਾ ਸੈਕਿੰਡ ਡਿਗਰੀ ਲਗਾਓਗੇ, ਕਦੀ ਵੀ ਥਰਡ ਡਿਗਰੀ ਨਹੀਂ ਲਗਾ ਸਕਦੀ, ਕਲੀਅਰ? ਠੀਕ ਹੈ ਜੀ, ਚਲੋ ਡਨ ਹੈ, ਚਲੋ ਸਮਝ ਆਇਆ। ਹੁਣ ਬਈ ਅਗਰ ਮੈਂ ਗੱਲ ਕਰਾਂ, ਦ ਹਾਇਰ ਵੀ ਗੋ ਦ ਕੂਲਰ ਵੀ ਫੀਲ, ਠੀਕ ਹੈ, ਦ ਲੋਅਰ ਵੀ ਕਮ ਦ ਹੋਟਰ ਵੀ ਫੀਲ, ਦ ਲੋਅਰ ਵੀ ਕਮ ਦ ਹੋਟਰ ਵੀ ਫੀਲ। ਜਿੰਨਾ ਅਸੀਂ ਨੀਚੇ ਆਉਂਦੇ ਹਾਂ ਉਨੀ ਸਾਨੂੰ ਗਰਮੀ ਲੱਗਦੀ ਜਾਂਦੀ ਹੈ, ਜਿੰਨਾ ਅਸੀਂ ਉਚਾਈ ਤੇ ਆਉਂਦੇ ਹਾਂ ਉਨੀ ਸਾਨੂੰ ਸਰਦੀ ਲੱਗਦੀ ਜਾਂਦੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ਾਂ ਬਹੁਤ ਚੰਗੀ ਤਰ੍ਹਾਂ ਸਮਝ ਆ ਰਹੀਆਂ ਨੇ, ਸਾਰੇ ਸਾਰੇ ਰੂਲਸ ਤੁਹਾਨੂੰ ਸਮਝ ਆ ਰਹੇ। ਚਲੋ ਕਰੋ ਸੁਣੋ, ਬਹੁਤ ਇੰਟਰਸਟਿੰਗ, ਬਹੁਤ ਅੱਛਾ ਕੁਸ਼ਚਨ ਹੈ, ਧਿਆਨ ਨਾਲ ਕਰੋ। ਚਲੋ ਗਾਇਸ, ਇਸ ਸੈਂਟੈਂਸ ਵਿੱਚ ਜਿਹੜਾ ਅੰਡਰਲਾਈਨ ਵਰਡ ਹੈ ਉਹ ਕਿਹੜਾ ਪਾਰਟ ਉਸ ਵਿੱਚ ਹੈ, ਧਿਆਨ ਨਾਲ ਕਰਿਓ। ਗਾਇਸ ਮੈਂ ਤੁਹਾਨੂੰ ਹੁਣੇ ਸਮਝਾ ਕੇ ਹਟੀ ਹਾਂ, ਜਿਸ ਚੀਜ਼ ਨੂੰ ਅਸੀਂ ਇੱਕ ਵਚਨ ਤੋਂ ਬਹੁ ਵਚਨ, ਸਿੰਗੂਲਰ ਤੋਂ ਪਲੂਰਲ ਬਣਾ ਸਕਦੇ ਹਾਂ, ਜਿਸ ਚੀਜ਼ ਨੂੰ ਅਸੀਂ ਕੀ ਬਣਾ ਸਕਦੇ ਹਾਂ, ਸਿੰਗੂਲਰ ਟੂ ਪਲੂਰਲ ਬਣਾ ਸਕਦੇ ਹਾਂ, ਕਲੀਅਰ? ਉਹਨੂੰ ਅਸੀਂ ਕੀ ਕਹਿੰਦੇ ਹਾਂ? ਉਹਨਾਂ ਨੂੰ ਅਸੀਂ ਕਹਿੰਦੇ ਹਾਂ ਨਾਊਨਸ। ਕੀ ਕਹਿੰਦੇ ਹਾਂ ਉਹਨਾਂ ਨੂੰ? ਨਾਊਨ ਕਿਹਾ ਜਾਂਦਾ ਹੈ। ਪਰਸਨ ਦਾ ਕੀ ਬਣ ਜਾਊਗਾ? ਪਰਸਨ ਦਾ ਕੀ ਬਣ ਜਾਊਗਾ ਪਲੂਰਲ? ਦੱਸੋ ਜੀ, ਪਰਸਨ ਦਾ ਪਲੂਰਲ ਕੀ ਬਣੂਗਾ? ਪਰਸਨਸ, ਪਰਸਨਸ। ਪਰਸਨ ਦਾ ਪਲੂਰਲ ਕੀ ਬਣੂਗਾ? ਪਰਸਨਸ। ਬੁਆਏ ਮੁੰਡਾ, ਮੁੰਡੇ, ਕੁੜੀ ਕੁੜੀਆਂ, ਗਰਲ ਗਰਲ, ਗਰਲਾਂ, ਗਰਲਾਂ ਨੀ ਹੁੰਦੀਆਂ, ਗਰਲਸ ਹੁੰਦੀਆਂ। ਬੁੱਕ ਬੁੱਕਾਂ, ਬੁੱਕ ਬੁੱਕਾਂ, ਕਲੀਅਰ? ਬਈ ਜਿਹੜੀ ਚੀਜ਼ ਨੂੰ ਅਸੀਂ ਇੱਕ ਤੋਂ ਜ਼ਿਆਦਾ ਤੇ ਜ਼ਿਆਦਾ ਤੋਂ ਇੱਕ ਬਣਾ ਸਕਦੇ ਹਾਂ ਉਹ ਹੁੰਦੇ ਆ ਨਾਊਨ। ਤੇ ਨਾਊਨ ਤੋਂ ਪਹਿਲਾਂ ਆ ਕੇ ਜਦੋਂ ਕੋਈ ਵਰਡ ਉਹਦੇ ਬਾਰੇ ਥੋੜਾ ਜਿਹਾ ਹੋਰ ਦੱਸ ਦੂਗਾ, ਉਹ ਵਰਡ ਸਾਡਾ ਕੀ ਬਣ ਜਾਊਗਾ? ਉਹ ਬਣ ਜਾਊਗਾ ਆਬਜੈਕਟਿਵ, ਬਣ ਜਾਊਗਾ ਵਿਸ਼ੇਸ਼ਣ, ਬਣ ਜਾਊਗਾ। ਹੁਣ ਕਈ ਸਟੂਡੈਂਟਸ ਨੂੰ ਲੱਗਦਾ ਹੈ ਕਿ ਜਿਹੜੇ ਐਲਵਾਈ ਵਾਲੇ ਵਰਡ ਹੁੰਦੇ ਨੇ, ਧਿਆਨ ਨਾਲ ਸੁਣੋ, ਜਿਹੜੇ ਵਰਡ ਐਲਵਾਈ ਵਾਲੇ ਵਰਡ, ਸਾਨੂੰ ਲੱਗਦਾ ਹੈ ਵੀ ਜਿਹੜੇ ਐਲਵਾਈ ਵਾਲੇ ਵਰਡ ਹੁੰਦੇ ਨਾ ਉਹ ਸਾਰੇ ਦੇ ਸਾਰੇ ਸਾਨੂੰ ਲੱਗਦਾ ਹੈ, ਦੇਖੋ ਕਈ ਸਟੂਡੈਂਟ ਦੇ ਮਨ ਚ ਹੁੰਦਾ ਹੈ ਵੀ ਅਸੀਂ ਕਹਿਤਾ ਜੀ ਸਲੋ, ਸਲੋਲੀ, ਹੈਪੀ, ਹੈਪੀਲੀ। ਕਈ ਸਟੂਡੈਂਟ ਨੂੰ ਲੱਗਦਾ ਹੈ ਵੀ ਜਿਹੜੇ ਐਲ ਵਾਈ ਵਾਲੇ ਸਾਰੇ ਦੇ ਸਾਰੇ ਵਰਡਸ ਹੁੰਦੇ ਨੇ ਉਹ ਐਡਵਰਬ ਹੁੰਦੇ ਨੇ। ਨਹੀਂ,
सारे दे सारे LY वाले वर्ड्स एडवर्ब नहीं हुंदे, सारे दे सारे LY वाले वर्ड्स एडवर्ब नहीं हुंदे, कुछ कु LY वाले वर्ड जदों असी जदों एक नाउन दे नाल, ध्यान नाल समझो इस चीज नूं, जदों एक नाउन दे नाल तुसी LY ला दिंदे हो, जदों एक नाउन दे नाल तुसी LY ला दिंदे हो, ओह वर्ड्स एडजेक्टिव दा काम करना शुरू कर दिंदे ने। कुछ ऐदां दे वर्ड्स ने जिवें मैं कहता फ्रेंड, हुण किवें पता चलिया कि फ्रेंड वर्ड नाउन है, किवें पता चलिया कि फ्रेंड वर्ड नाउन है, दसो जी। ठीक है, नाउन फ्रेंड दा ज्यादा की बन जूगा, आप हमने सीख के हटे एक वचन दो वचन बना के देख लो, फ्रेंड दा फ्रेंडा बन जाते, मैं अपने फ्रेंडा मिलन चलिया, फ्रेंडा नहीं अपने फ्रेंड्स नु मिलन चलिया, फ्रेंड दा की बन जाता है, फ्रेंड्स दा मतलब ये साडा वर्ड नाउन हो गया। फ्रेंड दे नाल ला दो LY तो की बन गया, ए वाला वर्ड साडा बन जूगा ऑब्जेक्टिव बन जूगा, ऑब्जेक्टिव बन जूगा, ध्यान नाल क्लियर। जदों असी एक ऑब्जेक्टिव दे नाल, ध्यान नाल सुनियो अगला रूल, जदों एक ऑब्जेक्टिव दे नाल असी LY ला देंगे हाँ, ओह वाला वर्ड बन जाता है एडवर्ब। किवें समझांगे इस चीज नूं, हुण हैप्पी वर्ड चक लो तुसी, जेड़े वर्ड की असी डिग्री बना सकते हाँ, हैप्पी हैप्पियर हैप्पीएस्ट, जेड़े वर्ड की असी डिग्री बना सकते हाँ, स्लो स्लोअर स्लोएस्ट, स्लो स्लोअर स्लोएस्ट, ਜਿਹੜੇ ਵਰਡ ਦੀ ਅਸੀਂ ਡਿਗਰੀ ਬਣਾ ਸਕਦੇ ਹਾਂ ਉਹ ਵਾਲੇ ਵਰਡ ਸਾਡੇ ਕੀ ਹੁੰਦੇ ਨੇ, ਉਹ ਵਾਲੇ ਵਰਡ ਸਾਡੇ ਆਬਜੈਕਟਿਵ ਬਣ ਜਾਂਦੇ ਨੇ, ਕੀ ਬਣ ਜਾਂਦੇ ਨੇ ਆਬਜੈਕਟਿਵ ਬਣ ਜਾਂਦੇ ਨੇ, ਕਲੀਅਰ। ਹੈਪੀ ਦਾ ਕੀ ਬਣ ਗਿਆ, ਹੈਪੀਲੀ, ਚੀਅਰਫੁਲ ਚੀਅਰਫੁਲੀ, ਬਰੇਵ ਬਰੇਵ ਬਰੇਵਲੀ, ਸਮਝ ਰਹੇ ਹੋ। ਤਾਂ ਇਹਨਾਂ ਚੀਜ਼ਾਂ ਨੂੰ ਅਸੀਂ ਕੰਫਿਊਜ਼ਨ ਚ ਨਹੀਂ ਪੈਣਾ, ਤਾਂ ਹੁਣ ਸਾਨੂੰ ਪਤਾ ਚੱਲ ਗਿਆ ਵੀ ਨਾਮ ਦੇ ਬਾਰੇ ਪਹਿਲਾਂ ਆ ਕੇ ਜਿਹੜਾ ਵਰਡ ਉਹਦੀ ਵਿਸ਼ੇਸ਼ਤਾ ਦੱਸੂਗਾ ਉਹ ਵਰਡ ਸਿੱਧਾ ਸਿੱਧਾ ਕੀ ਬਣ ਜੂਗਾ, ਵਿਸ਼ੇਸ਼ਣ ਬਣ ਜੂਗਾ, ਆਬਜੈਕਟਿਵ ਬਣ ਜੂਗਾ। ਕਲੀਅਰ, ਕੰਸੈਪਟ ਕਲੀਅਰ ਹੈ, ਠੀਕ ਹੈ। ਬਸ ਸੌਖੇ ਫੰਡੇ ਹੈ, ਬਹੁਤ ਸੌਖੇ ਫੰਡੇ ਹੈ, ਪੇਪਰ ਚ ਇੱਕ ਨੰਬਰ ਦਾ ਕੁਸ਼ਚਨ ਆਉਂਦਾ ਹੈ, ਤਾਂ ਹੀ ਮੈਂ ਆਉਂਦਿਆਂ ਕਲਾਸ ਚ ਇੱਕ ਪਹਿਲਾਂ ਤੁਹਾਨੂੰ ਕੁਸ਼ਚਨ ਪ੍ਰੈਕਟਿਸ ਕਰਵਾਇਆ ਸੀ ਐਵੇਂ ਦਾ ਪਾਰਟ ਆਫ ਸਪੀਚ ਵਾਲਾ, ਇੱਕ ਫਿਰ ਮੈਨੂੰ ਲੱਗਿਆ ਕਲਾਸ ਚ ਜਾਂਦੇ ਹੋਏ ਦੁਬਾਰਾ ਫਿਰ ਤੁਹਾਨੂੰ ਇੱਕ ਕੁਸ਼ਚਨ ਹੋਵੇ ਦਾ ਪ੍ਰੈਕਟਿਸ ਕਰਾ ਦਾ, ਤਾਂ ਕਿ ਤੁਹਾਨੂੰ ਪਤਾ ਚੱਲਦਾ ਰਹੇ ਚੀਜ਼ਾਂ ਕਿਵੇਂ ਲੱਭਣੀ ਹੈ। ਜੇ ਤੁਸੀਂ ਲਾਈਨ ਚ ਨਾਉਨ ਲੱਭ ਗਏ ਨਾ, ਗੱਲ ਸਮਝ ਲਓ, ਜੇ ਤੁਸੀਂ ਨਾਉਨ ਲੱਭਣ ਸਿੱਖ ਗਏ ਤਾਂ ਫਿਰ ਤੁਹਾਨੂੰ ਆਬਜੈਕਟਿਵ ਹੱਸ ਕੇ ਲੱਭ ਜੂਗਾ, ਆਬਜੈਕਟਿਵ ਤਾਂ ਅਸੀਂ ਹੱਸਦਾ ਪਿਆ, ਉਹ ਮੈਨੂੰ ਲੈ ਜਾਓ ਮੈਨੂੰ ਚੱਕ ਲਓ, ਮਤਲਬ ਮੈਂ ਆ ਬੈਠਾ, ਮੈਂ ਸਮਝ ਰਹੇ ਹੋ। ਜੇ ਤੁਸੀਂ ਨਾਉਨ ਲੱਭ ਗਏ ਨਾ ਤਾਂ ਆਬਜੈਕਟਿਵ ਤਾਂ ਰੋਲਾ ਪਾਉਣਾ ਸ਼ੁਰੂ ਕਰ ਦੂਗਾ ਕਿ ਮੈਂ ਆ ਬੈਠਾ ਨਾਉਨ ਦੇ ਨਾਲ ਲੱਗ ਕੇ, ਤੇ ਮੈਨੂੰ ਆਵਾਜ਼ਾਂ ਮਾਰੂਗਾ ਤੁਹਾਨੂੰ ਵੀ ਆ ਜਾਓ ਆ ਜਾ, ਮੈਂ ਤਾਂ ਇੱਥੇ ਬੈਠਾ ਬਈ। ਉਹ ਕਹਿੰਦੇ ਨਾ ਬੰਦੇ ਆਪ ਜੋ ਲੁਕਣ ਚ ਵੀ ਖੇਲਦੇ ਆ, ਹਨਾ, ਇੱਕ ਤਾਂ ਲੁਕਿਆ ਹੁੰਦਾ, ਲੋਕੇ ਆਪ ਹੀ ਉੱਥੇ ਚੂ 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 ਕਰੀ ਜਾਂਦਾ ਹੁੰਦਾ, ਆਪ ਹੀ ਆਵਾਜ਼ਾਂ ਕਰੀ ਜਾਂਦਾ, ਹੱਸੀ ਜਾਂਦਾ ਹੁੰਦਾ, ਤਾਂ ਆਪਾਂ ਉਹਨੂੰ ਫੜ ਲੈਂਦੇ ਨਾ ਫਟਾਫਟ, ਸੇਮ ਉਵੇਂ ਹੀ ਹੈ। ਜੇ ਤੁਸੀਂ ਇਹਨੂੰ ਲੱਭ ਲਿਆ ਨਾ ਨਾਉਨ ਨੂੰ, ਠੀਕ, ਜਦੋਂ ਆਪਾਂ ਲੁਕਣ ਚ ਵੀ ਖੇਲਦੇ ਹਾਂ ਤਾਂ ਇੱਕ ਘਰ ਦਾ ਜਿਹੜਾ ਛੋਟਾ ਜਵਾਕ ਹੁੰਦਾ ਸੀ ਉਹ ਕੀ ਕਰਦਾ ਹੁੰਦਾ ਸੀਗਾ, ਆਪਾਂ ਲੁਕ ਗਏ ਸਾਡੇ ਨਾਲ ਜਿਹੜਾ ਛੋਟਾ ਪਤਾ ਕਰਦਾ ਹੁੰਦਾ ਸੀ, ਨਹੀਂ ਨਹੀਂ ਮੈਂ ਨਹੀਂ ਦੱਸੂਗਾ, ਮੈਂ ਨਹੀਂ ਦੱਸੂਗਾ ਵੀ ਕਿੱਥੇ ਲੁਕਿਆ ਤੂੰ, ਮੈਂ ਦੱਸੂਗਾ ਨਹੀਂ ਵੀ ਤੂੰ ਕਿੱਥੇ ਲੁਕਿਆ। ਪਰ ਜੇ ਸਾਨੂੰ ਇਹ ਗੱਲ ਸਮਝ ਲਓ ਵੀ ਜੇ ਇੱਕ ਨੂੰ ਲੱਭ ਲਿਆ ਤਾਂ ਦੂਜਾ ਆਪਣੇ ਆਪ ਲੱਭਿਆ, ਜੇ ਉਹ ਜਵਾਕ ਲੱਭ ਗਿਆ ਨਾ ਤਾਂ ਬਈ ਆਪਣੇ ਆਪ ਹੀ ਨਾਲ ਵਾਲਾ ਬੰਦਾ ਲੱਭ ਜੂ, ਕਿਉਂ ਉਹ ਆਪ ਹੀ ਪਕੜਵਾ ਦੂਗਾ ਤੁਹਾਨੂੰ। ਇਹ ਚੀਜ਼ਾਂ ਏਦਾਂ ਹੀ ਹੁੰਦੀਆਂ ਨੇ, ਕਲੀਅਰ। ਐਰਰ ਇਹਨਾਂ ਦੀ ਆਉਂਦੇ ਆ ਪੰਜਾਬ ਲੈਵਲ ਦੇ ਪੇਪਰਾਂ ਚ, ਕੋਈ ਬਹੁਤ ਤਗੜੇ ਐਰਰਸ ਨਹੀਂ ਆਉਂਦੇ, ਬਹੁਤ ਸੌਖੇ ਐਰਰਸ ਆਉਂਦੇ ਆ, ਬਹੁਤ ਸੌਖੇ ਆਉਂਦੇ ਨੇ, ਠੀਕ ਹੈ ਜੀ, ਓਕੇ ਹੈ। ਹਾਂ ਮਿਹਨਤ ਕਰੋ ਬਈ, ਮਿਹਨਤ ਕਰੋ, ਕਲੀਅਰ, ਮਿਹਨਤ ਕਰੋ ਜਿੰਨੀ ਕਰ ਸਕਦੇ ਹੋ, ਟਾਈਮ ਦਿਓ, ਕਿਸੇ ਵੀ ਚੀਜ਼ ਤੋਂ ਡਰਨਾ ਕਿਸੇ ਵੀ ਚੀਜ਼ ਤੋਂ ਭੱਜਣਾ ਕੋਈ ਹੱਲ ਨਹੀਂ ਹੈ। ਇਹ ਤੁਹਾਡਾ ਹੋਮਵਰਕ ਹੈ, ਇਹਨੂੰ ਕਰ ਲਿਓ ਜੀ, ਅਗਲੀ ਕਲਾਸ ਆਪਾਂ ਡਿਸਕਸ ਕਰਾਂਗੇ। ਆਹ ਵਾਲੀਆਂ ਨੇ ਮੋਸਟ ਇੰਪੋਰਟੈਂਟ ਡਿਗਰੀਜ਼, ਇਹ ਕਾਫੀ ਗਲਤੀਆਂ ਕਰਦੇ ਆ ਸਟੂਡੈਂਟ, ਕਾਫੀ ਇੰਪੋਰਟੈਂਟ ਡਿਗਰੀਜ਼ ਹੈ, ਇਹਨਾਂ ਦੀ ਡਿਗਰੀਜ਼ ਬਣਾਇਓ ਆਪਣੇ ਆਪ, ਠੀਕ ਹੈ। ਇਹ ਪਹਿਲੀ ਡਿਗਰੀ ਹੈ, ਇੱਥੇ ਦੂਜੀ ਡਿਗਰੀ ਬਣਾਇਓ, ਇੱਥੇ ਫਿਰ ਤੀਜੀ ਡਿਗਰੀ ਬਣਾਇਓ, ਆਪਣੇ ਆਪ ਬਣਾਇਓ, ਇਹ ਤੁਹਾਡਾ ਹੋਮਵਰਕ ਹੈ, ਠੀਕ ਹੈ, ਪੇਪਰ 'ਚ ਇਹਨਾਂ ਦਾ ਕੁਸ਼ਚਨ ਬਣ ਜਾਂਦਾ ਹੈ, ਕਲੀਅਰ, ਠੀਕ ਹੈ, ਸਮਝ ਆਇਆ। ਡਰਨਾ ਨਹੀਂ ਹੈ, ਡਰਨਾ ਮਨਾ ਹੈ। ਜੇ ਕਿਸੇ ਸਬਜੈਕਟ ਤੋਂ ਡਰ ਕੇ ਪੇਪਰ ਦੀ ਤਿਆਰੀ ਕਰ ਰਹੇ ਹੋ ਭਾਈ, ਜਾਂ ਤਾਂ ਉਹ ਡਰ ਛੱਡ ਦਿਓ, ਸੱਚੀ ਦੱਸਾਂ, ਤੇ ਜਾਂ ਫਿਰ ਤਿਆਰੀ ਛੱਡ ਦਿਓ,
या तो डर छड़ दो या फिर तैयारी छड़ दो। डर के कोई हल नहीं है। जे तुसी तुहाडा किसी भी तरीके का कोई भी डाउट है, तुहानूं लगदा कोई भी प्रॉब्लम है, किसी तरीके की कोई भी जानकारी चाहते हो भी किवें केड़ियां चीजां किवें होणगियां, तां भी नंबर दिते हुए है, ठीक है, इन्हां ते तुसी कॉन्टेक्ट कर सकते हो। इन्हां नंबर ते तुसी कॉन्टेक्ट कर सकते हो। बलजिंदर सर नाल भी गल हो जू, मेरे नाल भी गल हो जू, कॉन्टेक्ट कर सकते हो। कोई मसला नहीं, कोई प्रॉब्लम नहीं, डरना नहीं है। पढ़ो दिल लगा के, मेहनत लगा के, कुछ कु टाइम दी एक ना हार्ड वर्क हुंदी है, मेहनत हुंदी है। रिसेंटली एक स्टूडेंट है, उस बच्चे ने हुने हुने टोटली उन्दे 6 एग्जाम्स क्लियर हो चुके ने। कदों दा वेट कर रहा सी बच्चा, कदों दा वेट कर रहा सी। मिलवाऊं बहुत जल्दी तुहानू उस स्टूडेंट नाल। 6 पेपर उस बच्चे ने हुण क्लियर हो चुके होंगे। हुण उनकी मर्जी है भी केड़ा ज्वाइन करा। एक दा एक पोस्ट तो लग्या होया है, हुण वो दूजी पोस्ट से शिफ्ट होना चाहता है। तो मतलब पर वो बच्चा ना जो मैंने मिलन आंदा हुंदा सी ना, अपनी मदर नाल आंदा सी, वो बच्चा ना तुसी मन्नोगे, उनके घर दे उन्हें कहंदे सी जाके कटिंग कराया यार, 2 2 महीने कटिंग करान नहीं जाता, 3 3 महीने। उनके मम्मा आए जो उनकी सिलेक्शन हुई है, प्रसाद देन आए, मैनू मिलन आए, तो उन्होंने मैनू कहंदे कहंदे मैम मैनू ऐ लगदा सी मैं भी नाल बराबर उवें पढ़ाई कर रही अपने बच्चे दे। जदों मिलन आए कहंदे बस भी ऐ लगा लो भी मेरा बच्चा ना, एक मैनू ऐ लगदा सी भी जेल च बंद है, अपने आप नू जेल च बंद कर रखे उन्हें। इन्नी तपस्या कीती उन्हें, इन्ने मतलब जेडे उन्हें 3 4 साल, जदों पिछे जे एवं हुंदा सी भी जदों पेपर ना रह जांदा सी कि 2 नंबर करके कोई 4 नंबर करके, इन्ना डीमोटिवेट होना, फिर उन्हें मिलन आना, फिर उन्हें मोटिवेट करने की कोशिश करना, भी अपने उन्होंने समझाने की कोशिश करना भी पुत्त हुण तुहाडा टाइम आ चुके है, तुसी नेड़े हो जावा। लाइन च लगे होंगे ना बच्चे, मेहनत जेड़ा करता रहता अगे टपदा रहता अगे टपदा, जेड़ा घट कर वो रह जूगा सेम ओवी। मैं कहता तो तुम हम जमा नेड़े हो, हूं ना गिव अप करो। किन्ने साल दे हो तुम? बहुत छोटी एज से हो, किन्ने साल दे हो? की हो जूगा लाइफ दे? 6 महीने होर लग जाएंगे, साल होर लग जूगा, उदो बाद तो सेट हो जाओगे ना। गिव अप नहीं करना होंगे जिंदगी च, मेहनत करो, दिल लगा के मेहनत करो। मेहनत का रिजल्ट ते फल शरेआम तुहाडे सामने होगा ही होगा, बट चीटिंग नहीं चलूगी उस, चीटिंग नहीं चलूगी। आराम है ना, फोन, व्हाट्सएप, सोशल मीडिया, दोस्त सब छड़ दो। छड़ दोगे तो लाइफ च उत्थे पहुंचोगे जिथे कि सारे तुहाडी इज्जत करेंगे, सारे इज्जत करेंगे, नहीं तो रुलते रह जाएंगे इत्थे कित्थे। ठीक है, अपने आप पॉजिटिव रख के चीजा पॉजिटिव तरीके नाल चलाया करो। वाहेगुरु तो एक चीज मंगो कि वाहेगुरु जी मेरी मेहनत का मुल मैनू दे दो। ठीक है जी, मैं जे मेहनत अपने सच्चे दिलों कर रहा ना, उनका मुल मैनू जरूर दो। बस इन्नी अरदास करया करो, सही च मेहनत नू फल लगता ही लगता है। ये चीज मैं भी देखी है, मैं भी देखी जो मैंने ऑनलाइन हुन आई सी, अपना हुन ऑनलाइन आई सिर्फ 1.5 2 साल हुए ने, तो मैंने ये लगता हुंदा सी किवें किवें सब्सक्राइबर वध जांदे है, किवें बच्चे जुड़ जांदे है, किवें बच्चों नू पता चलूगा कि मैम पढ़ा रहे हैं, ऑफलाइन तो बहुत साल पढ़ाया, किवें बच्चों नू पता चलूगा कि भी ये टीचर इंग्लिश पढ़ाते हैं या ए आई पढ़ाते हैं, किवें किवें बच्चा तक पहुंचू मैं। मैनू ये लगता हुंदा सीगा कि बड़ी स्ट्रगल है यार, बड़ी मेहनत है, इन्नी कुछ ज्यादा मेहनत, इन्नी कुछ ज्यादा मेहनत तुसी सोच भी नहीं सकते। और कोई कोई दिन एवं आंदा हुंदा सी कि मैनू ऐ लगदा हुंदा सी भी बस यार होर किन्ना, सारा दिन लाइटां च, सारा दिन स्क्रीन ते लैपटॉप ते काम करियाने, अखां लगदा सी भी थक जांदियां सी, बट फिर भी हार नहीं मननी चाहिए, समझ रहे हो? हार नहीं मननी चाहिए कदे भी, हार ना मनो, चलते रहो चलते रहो चलते रहो, मेहनत करते रहो, बस फल अपने आप मिलेगा उस चीज का। ठीक है जी, सो हर एक लाइफ दी ना, हर एक दी लाइफ स्ट्रगल नाल भरी होंगी है, देखने च बहुत सोहनी लगती है। मैम इतने खड़े आराम नाल पढ़ा रहे हैं, मैम तो मुझा च स्टूडियो च खड़े पढ़ा रहे हैं, एवं नहीं होंगे। जिन्हिया चीजा सौखिया दिखदियां ना, उन्हें होंदिया नहीं है। एक क्लास कंडक्ट कराने वास्ते 1 घंटे की, तुहानू पता है भी की कुछ चाहिए होंगे उस ते, किन्ना कुछ चाहिए होंगे, बहुत कुछ चाहिए होंगे, एनर्जी चाहिए होंगी, सब तो पहला तो हिम्मत चाहिए होंगी है भी वो चीजा पढ़ानी है। भी जे 300 बच्चा देख रहा है ना, 300 300 दिमाग के अंदर वड़ना है, भी उन्होंने क्लियर करना है। यह ना हो कि बच्चा डाउट रख जाए अपने मन च, हर एक बच्चे समझ आना चाहिए, ये चैलेंज होंगे, समझ रहे हो? एक क्लास घंटे की लाइव क्लास कंटेंट तैयार करना, सारा कुछ करना, मतलब 3 घंटे का प्रोजेक्ट हो जाता है। चीजा जिन्हें दिखदी ना सौखिया, भी मैम तो वधिया इतने सूट साट पा के हीरोइन बन के खड़े है, वधिया वधिया चल ठीक है, मजे नाल पढ़ा पढ़ू के अपना चले आएंगे, ऐश करते होंगे, ऐदा ही लाइफ नहीं होंगी। टाइम कढ़दे हाँ असीं ऐश करने वास्ते, पर ऐश उदों चंगी लगती है जदों साडे हाथ च कुछ हुंदा है, सानू किसे नू मतलब मंगना नहीं पैंदा, सानू किसे भी दे दो यार, दे दो यार, दे दो दे दो, वो चीज नहीं है। इंडिपेंडेंट बनो, बोल्ड बनो, ब्रेव बनो, क्लियर, ऑडेशियस बनो। ऑडेशियस बंदा, ऑडेशियस मतलब जेड़े बंदे कोल ऑडी हुंदी है, ऑडेशियस वर्ड काफी इंपॉर्टेंट है, पेपर च बहुत हो आया है। जेड़े बंदे कोल ऑडी होएगी, थोड़ा है तो यार, थोड़ा जहा तो देखो ब्रेव, थोड़ा है तो बोल्ड होएगा ही होगा, थोड़ा जहा तो वो डेरिंग होएगा ही होएगा, राइट?
ठीक है जी। सो बी स्ट्रॉन्ग, बी पॉजिटिव। मिलते हैं अगली क्लास, बहुत जल्दी कोशिश करो, बहुत जल्दी अगली क्लास कंडक्ट करांगे। ठीक है, तनु सर अपना सारा स्लॉट डाल देंगे भी, कदों कदों इंग्लिश की क्लास होया करेगी। चलो ओके गाइस, बाय बाय, थैंक यू सो मच, गुड नाइट, मिलते हैं अपनी नेक्स्ट